सत श्री अकाल नमस्कार आदाब दर्शकों, मैं तुहाडा गुरलाल हाजिर प्रोग्राम ओपन प्लेटफॉर्म लैके जस पंजाबी दे मंच तों। तुसी देख रहे हो जस टीवी, हक सच ते आवाम दी आवाज़। एक नवेकला प्रोग्राम लैके तुहाडे रूबरू होया दर्शको। एक मुल्क एक कल्चर आपां गल करदे हां। सन 1947 दे विच एक मुल्क राजनीतिक मार पई या कोई होर मार पई, उस मुल्क दे दो टुकड़े हो गए। वो एक पाकिस्तान बन गया ते एक हिंदुस्तान बन गया। पर सब तो ज़्यादा मार जड़ी चली वो पंजाब ने चली, क्योंकि कहते होंगे ना कि आप NRI वर्ड दे विच जे पुराने बजुर्ग नूं इत्थे किसे नूं मिलदे हैं तो आप उन्हां तों सुनिया हुंदा कि लख एसी विच बह लीए, यादां भुलदियां नहीं वो सांझे बोर्ड दियाँ, तो लख तरक्कियां कर लीए यादां भुलदियां लाहौर ते पेशौर दियाँ। बड़िया तंद ताणिया जुड़िया हुई ने, वक्त की मार ने छुड़ा दिते सी। अज भी आप अड अड सोशल मीडिया देख दे देखते हैं कि फलाने भैन भरा या फलाने भरा भरा उत्थे मिले, जिथे करतारपुर साहब का लंघ आया, जितों मत्था टेकन गए तो उत्थे भरा भरा मिले 70-75 साल बाद। बड़ा करुणामयी वो चीज़ा होंदिया देखने, पर कहते होंगे तोड़न वाले तोड़ी जाते होंगे, पर कई रबी रूह होंगे जिहड़ियां जोड़न वालियां जोड़ भी लैंदियां ने। ठीक है, उही एक रबी रूह एक कहते होंगे ना कि इंसानियत का दर्द रखने वाले एक शख्सियत साढ़े ना बनी है, जेडे कि पाकिस्तान तो ने लाहौर तो ने, जी आपकी ट्रैवल कंपनी भी चला, पर उस तो बाद उस तो ज़्यादा हो पंजाबी कल्चर सिख हैरीटेजेज़ में संभालण का काम भी करते उत्थे पाकिस्तान दे विच, ते नाले इधरों जेडे टूरिस्ट जाते उन्होंने जो सहूलत मुहैया करा सकन वह करवाते भी है। मेरे कहने तो भाव मैडम जेडे है निशाबा सहजाद साढ़े ना बने हुए हैं, बहुत बहुत स्वागत जी तुहाडा जस पंजाबी दे मंच तो मैडम जी। अस्सलाम वालेकुम जी, सत श्री अकाल, बहुत शुक्रिया जी। शुक्रिया मैडम, तुसी बड़ा अच्छा काम कर रहे हो, असं अरदास करेंगे परमात्मा मोहरे कि तुसी चढ़दी कला च रहो, तुहाडी टीम तुहाडी कंपनी चढ़दी कला च रहे, तो लोगों का जिदा इदा दुआवां लेंदे रहो, तो काम करते रहो, बिछड़िया नूं मिलाउंदे रहो, हैरीटेज सांभदे रहो। पहला मैनूं सारे तो पहला ये दसो कि कहड़ी सोच ने तुहानूं इधर तोरिया कि जिहड़ा चढ़दा पंजाब है उत्थों दे लोग बड़े मिस करते हैं, की सोच ने सोचा कि गुरु नानक साहब दीआं जिहड़ियां चीज़ां रह गईआं या सिख हैरीटेज दीआं जिहड़ियां इत्थे स्थान रह गए आ, या फिर जिहड़े नानक नाम लेवा संगत, चाहे वह सिख है, चाहे वह हिंदू है, चाहे मुस्लिम है, कोई भी है, जिहड़ी संगत ननकाणा साहब मत्था टेकण जाती है, करतारपुर पंजा साहब मत्था टेकण जाती है, उन्होंने जिहड़ियां सहूलतां उपलब्ध कराइए, उन्होंने सहूलतां दईए, किहड़ी चीज़ ने तुहानूं इस चीज़ नूं उभार के तुहानूं अगे लिआंदा गया जी? ये वह सवाल है जो बहुत सारे लोग मेरे को करने ने, तो मेरे को इसका कोई बहुत क्लीयर जवाब नहीं है कि मैं मेरा उन्होंने स्थानों के नाल की रिश्ता होया, तो कितों यह सारी चीज़ शुरू हुई। लेकिन मैं आप बड़ी फ्रीकुंट ट्रैवलर रही लाइफ में, बहुत ट्रैवल किया इंटरनेशनली, सो मैनू यह पता सी कि ट्रैवलिंग के इंटरनेशनल स्टैंडर्ड्स की ने, या मैं खुद बड़े मुश्किल चो कभी गुजरी, कभी मैं कंफर्ट मिली, मैं ये पता सी कि ओके ठीक है इस तरह सर्विसेज या यह सहूलियात जड़िया ने मैं कंफर्ट देनिया ने, और मेरा जो भी एक है, चाहे वह मेरी रिलीजियस मेरे ट्रैवलिंग सी या मेरी लेयर ट्रैवलिंग सी, उन्होंने दोनों एक मैं आइडिया सी। और जो इन अस्थाना से मैं जाना शुरू किया, वो किस तरह उन्होंने नाल मेरा एक रिश्ता जुड़ना गया, उसका मेरे कोई जवाब नहीं है, लेकिन ये उन्होंने स्थाना की कोई खिच है जिसने मैंने अपने नाल जोड़ लिया। फिर मैं इसे सोचना शुरू किया, काम करना शुरू किया, लाइक माइंडेड लोगों नाल डिस्कशन हुई, सोशल मीडिया का बड़ा इंपॉर्टेंट रोल रहा इस सारे सफर। फिर आहिस्ता आहिस्ता पता चलना शुरू होया कि अच्छा इतने लोग जड़े ने उन्होंने अंदर कितना दर्द है, वो किस तरह बॉर्डर की दूजी साइड तो इस साइड पर आके अपने अस्थाना से मत्था टेकना चाहते ने, अपनी आजादा वेखना चाहते ने, अपने इतिहास में डिस्कवर करना चाहते ने, लेकिन उन्होंने को सहूलियात नहीं, या उन्होंने को मेन तुम कह सकते हो गाइडलाइन नहीं है। मैं वो गाइडलाइन देने की कोशिश एक की उस लैवल की कि अगर मैं हज उमरा जावा तो मैनू की चाहना होगा, या मैं अगर अपने एक शौक न किसी हिस्टोरिकल साइट पर जावा तो मैं उसे की चाहना होगा, जिस तुम कह सकते हो हिस्टोरियन टूर गाइड्स, एक कंफर्टेबल ट्रांसपोर्ट, एक जो भी एक सारिया चीज़ा ने।
फिर मैं इस चीज नूं एक फॉर्मलाइज करना शुरू किया और हुण मेरा रब दा शुक्र है ओ चीज़ां काफी हद तक फॉर्मलाइज हो गया, लेकिन मेनली इस सारी चीज के पिछे प्रोफेशन नालों हट के ओ प्रोफेशन दे नाल अटैच हो गया ना, एक उन्हां चीज़ां नूं एक अच्छा एक शक्ल देने वास्ते, लोगों के वास्ते कंफर्टेबल बनाने वास्ते। लेकिन मेन जिहड़ी चीज़ है ओ है इन्हां हैरीटेज नाल अटैचमेंट, और ओ मैनूं फील होया कि दुनिया नूं पता नहीं है कि असां पंजाबियों को की कुछ पिया है, और दुनिया नूं भी पता नहीं, एक्चुअली असां आपे नूं भी नहीं पता। जी नशाबा जी, एक बार मैं चाहना कि तुसी आप नाम लो आप दी ट्रैवल कंपनी दा। जी मेरी कंपनी दा नाम है जियाना ट्रैवल और बेस्ड इन लाहौर। जी बेस्ड इन लाहौर है जी, और इससे मेरा मेनली तो मेरे को रिलीजियस टूरिज्म दा होर भी काम है, लेकिन मेरा अपना शौक या मेरी अपनी तुसी स्पेशलिटी कह लो या कुछ भी कह लो, वो पंजाब हेरिटेज ते सिख हेरिटेज ते है। अगे दर्शकों नूं मैं दस दूं कि जियाना ट्रैवल दी सीईओ ने ओनर ने, इन्हां दी सोशल मीडिया जाके तुसीं नंबर भी लै सकदे हो, साढ़े कोल भी हैगा नंबर जे तुसीं चाहो पाकिस्तान गुरुधामां दे दर्शन करने हैं या होर कोई काम है ते तुहानूं कोई दिक्कत ना आवे तो असीं साढ़े कोल नंबर लो, या इन्हां नशाबा जिहड़े है शहजाद इन्हां दे सोशल मीडिया ते इन्हां दा नंबर हैगा, तो तुसीं कॉन्टैक्ट कर सकदे हो जियाना ट्रैवल नूं ते आपदी जिहड़ी आ जर्नी है जिहड़ी आपदी यात्रा सुखद बना सकदे हो पाकिस्तान दे वास्ते। मैडम किन्ना क टाइम हो गया तुहानूं इस पासे? देखो जी असी गल शुरू करांगे कोविड तो बाद जी, क्योंकि उस तो पहले दी जिहड़ियां चीज़ां सन ओह इतनियां फॉर्मल नहीं सन, अच्छे तरीके नाल एक चीज़ां लाइन अप नहीं हुई हुई सन। वैसे भी लाइफ विच ओह साढ़े तीन साल ना जिहड़ा ब्रेक आया उसने चीज़ां नूं बड़ा चेंज कर दिता है। सो कोविड तो इमीडिएटली बाद कोविड खत्म हो रहा सी, साढ़े काम विच भी उस टाइम ते तेजी आना शुरू हुई, मेरे को पूरी दुनिया तो यात्री आने ने, डिफरेंट रिलीजन ने आने ने, लेकिन मेरा अपना पर्सनली मैं अगर कुछ करनी है या मेरा पर्सनल इंटरेस्ट है वो सिख टूरिज्म में है। असी ए तुसी साडे सफर नु लो कोविड तो बाद। जी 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 कोविड तो बाद शुरू कीता। हुण नशाबा जी एक ना मैं बेसिक जो क्वेश्चन पूछूंगा जेड़ा कि क्वेश्चन कॉमन हैगा तो बहुत लोगों के जहन के विच हैगा पर बेचारे पूछ नहीं सकते क्योंकि प्रॉपर कॉन्टैक्ट नहीं हुंदा है, खास करके पिछे जे कोई साडे जानकार सीगे तो उन्होंने करतारपुर साहब तो ननकाणा साहब जाना तो अमेरिकन सिटीजन बेस्ड इंडिया के विच भी आते रहते हैं, वह कोई गल नहीं है, पर जो उन्होंने अप्लाई किया तो पाकिस्तान एम्बेसी ने जिहड़ा है कि उत्थों का लोकल कॉन्टैक्ट नंबर पूछा कोई पाकिस्तान का जिहड़ा उन्होंने पता नहीं सी, जानते नहीं सी किसी नूं, पर एनीवे कोई ना कोई जरिया तो परमात्मा बनाई दिंदा है। हुण मैं तुहानूं आ ये जिहड़ा क्वेश्चन पूछ रहा है ए बेस्ड अपॉन दोज काइंड ऑफ पीपल, कि मान लो भी एक बार तो कोई भी बंदा कोई भी पढ़िया लिखा बंदा ऑनलाइन जाके पाकिस्तान का वीज़ा अप्लाई कर दूगा, फिर उत्थे कोई जरिया लभ लूगा जिहड़ा अप्लाई कर दूगा कि हाँ मेरा नाम दे दो, तुसीं मेरा नाम दे दो तो ठीक है, पर वो वीज़ा लैके जो उत्थे जाऊगा उत्थों का जिहड़ा ठीक है साडा एक कल्चर है, पर गवर्नमेंट्स के जिहड़े रूल्स ने रेगुलेशनस ने उत्थे अड ने, और हर बंदे डर हुंदा कि किते मैं कोई ट्रबल च ना आ जा, होर कोई दिक्कत च ना आ जा, किहड़े पासों जाना किहड़े पासों नहीं आना, हर चीज़ का एक हुंदा। मैं चाहुंदा कि तुसीं दर्शकां नाल शेयर करो कि तुहाडी जिहड़ी जियाना ट्रैवल है या तुसीं है वह कित्थे कित्थे की चीज़ां की हैल्प करदी है। अच्छा जी, एक गल ते तुसां ने एक बहुत ही इंपॉर्टेंट क्वेश्चन कीता जिससे मैं सोशल मीडिया ते लोगों नूं बड़ा आगाह करने की कोशिश की है कि ये लोग ने इस टाइम ते जदों ये सोशल मीडिया दा होया उस तो बाद करतारपुर साहब वाला इलाका खुला, लोगों ने फ्रीक्वेंटली आना जाना शुरू किया, तुहानूं पता है तड़प ते है ना बहुत ज़्यादा, उस बहुत सारिया चीज़ा इस तरह हो रही ने कि लोग सोशल मीडिया से दोस्त बनाने ने उन्हां ते बेस करके वह पाकिस्तान भी आ जाने ने, वह जिस मकसद वास्ते आने यात्रा वास्ते आने या एक्सप्लोरेशन वास्ते आने या अपने रिलीजियस जिन्हें भी प्रैक्टिस ने उन्होंने वास्ते आने वह उसनों पूरी कामयाबी ना नहीं कर सकते, क्यों क्योंकि देखो बहुत सारिया चीज़ा ने, नंबर वन तो ये जिहड़ियां इंपॉर्टेंट साइट्स ने इन्हां दी कुछ परमिशनस होनिया ने, परमिशनस भी मैं एक्सप्लेन कर देनी हाँ इस तो क्योंकि साडी गवर्नमेंट सेंसिटिव है इस चीज़ से कि कोई नाखुशगवार वाकया नहीं होना चाहिए, सो थोड़ी जी इससे स्ट्रिक्टनेस है, वो परमिशन हर किसी को नहीं मिलनी, क्यों क्योंकि तुम्हें पता है कि हर किसी की एंट्री शुरू हो जाए तो चीज़ों के पहले भी बड़ी मुश्किल ना बिगाड़ संभाल के एक चीज़ से लाया गया, सारी गवर्नमेंट इस चीज़ को अवॉइड करनी है।
ਸੋ ਉਹਨਾਂ ਚੀਜ਼ਾਂ ਉਹਨਾਂ ਤੱਕ ਐਕਸੈਸ ਜਿਹੜੀ ਹੈ ਉਹ ਥੋੜੀ ਜਿਹੀ ਇੱਕ ਤਰੀਕੇ ਨਾਲ ਕਰਨ ਦੀ ਲੋੜ ਹੁੰਦੀ ਹੈ। ਫਿਰ ਜਿਹੜੇ ਇੱਥੇ ਦੋਸਤ ਬੈਠੇ ਹੋਣੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਸਾਰੀਆਂ ਥਾਵਾਂ ਦਾ ਨਹੀਂ ਪਤਾ ਹੋਣਾ। ਉਹਨਾਂ ਨੂੰ ਮੇਨ ਗੱਲ ਇਹ ਹੈ ਕਿ ਜਿਹੜੇ ਲੋਕ ਬਾਹਰ ਤੋਂ ਆ ਰਹੇ ਉਹਨੇ ਉਹ ਹਿਸਟਰੀ ਵੀ ਜਾਣਨਾ ਚਾਹ ਰਹੇ, ਉਹਨਾਂ ਨੂੰ ਹਿਸਟਰੀ ਨਹੀਂ ਪਤਾ ਹੁੰਦੀ। ਇਸ ਵਾਸਤੇ ਕੋਈ ਇੰਨਾ ਲੰਬਾ ਇਸ ਸਾਰੀ ਚੀਜ਼ ਵਿੱਚ ਉਹ ਨਹੀਂ ਹੁੰਦਾ। ਜਦੋਂ ਤੁਸੀਂ ਇੰਨਾ ਐਕਸਪੈਂਸ ਕਰਕੇ ਆ ਰਹੇ ਹੋ ਤੇ ਅਗਰ ਤੁਸੀਂ ਇੱਕ ਪ੍ਰੋਪਰ ਕੰਪਨੀ ਦੇ ਥਰੂ ਆਓਗੇ, ਉਸ ਤੁਹਾਡੀ ਸਿਕਿਉਰਿਟੀ, ਹਰ ਤਰ੍ਹਾਂ ਦੀ ਸਿਕਿਉਰਿਟੀ ਦਾ ਮਤਲਬ ਹੈ ਕਿ ਹਰ ਚੀਜ਼ ਜਿਹੜੀ ਹੈ ਉਹ ਇੱਕ ਅੱਛੇ ਤਰੀਕੇ ਨਾਲ ਹੋ ਜਾਵੇਗੀ। ਔਰ ਉਸ ਵਿੱਚ ਕੋਈ ਇੰਨਾ ਤੁਸੀਂ ਖੁਦ ਟਰੈਵਲ ਕਰੋਗੇ ਜਾਂ ਅਸੀਂ ਲੋਕ ਜਿਹੜੇ ਇੱਥੇ ਬੈਠੇ ਹਾਂ ਇੱਕ ਪ੍ਰੋਫੈਸ਼ਨਲੀ ਚੀਜ਼ਾਂ ਨੂੰ ਦੇਖਦੇ ਹਾਂ, ਉਹ ਪ੍ਰਾਈਸਿਸ ਵਿੱਚ ਕੋਈ ਲੰਬਾ ਚੌੜਾ ਡਿਫਰੈਂਸ ਨਹੀਂ ਹੁੰਦਾ। ਸੋ ਸਾਡਾ ਸਿਰਫ ਉੱਤੇ ਇੱਕ ਐਡੀਸ਼ਨ ਹੋ ਜਾਣੀ ਸਰਵਿਸ ਚਾਰਜਿਸ ਦੀ। ਸੋ ਮੇਰੀ ਇਹ ਰਿਕੁਐਸਟ ਹੈ ਕਿ ਤੁਸੀਂ ਲੋਕ ਪਲੀਜ਼ ਇੱਕ ਪ੍ਰੋਪਰ ਤਰੀਕੇ ਨਾਲ ਆਓ। ਕਿਉਂ? ਕਿਉਂਕਿ ਕੱਲ੍ਹ ਅਗਰ ਕੋਈ ਵੀ ਮਿਸਹੈਪ ਹੋ ਗਿਆ, ਕਿਉਂਕਿ ਇਸ ਤਰ੍ਹਾਂ ਤੁਸੀਂ ਉੱਠ ਕੇ ਇੱਕ ਦੂਜੀ ਕੰਟਰੀ ਜਾ ਰਹੇ ਹੋ, ਫਿਲਹਾਲ ਤੇ ਅਸੀਂ ਇੱਕ ਸਾਂ, ਲੇਕਿਨ ਇਸ ਵਕਤ ਦੋ ਡਿਫਰੈਂਟ ਕੰਟਰੀਜ਼ ਹੋ ਚੁੱਕੀਆਂ ਨੇ ਨਾ, 76 ਸਾਲ ਦਾ ਗੈਪ ਆ ਚੁੱਕਿਆ ਹੈ। ਤੁਸੀਂ ਉੱਠ ਕੇ ਜਾਂਦੇ ਹੋ, ਕੋਈ ਨਾ ਖੁਸ਼ਗਵਾਰ ਵਾਕਿਆ ਹੋ ਜਾਏ ਉਹ ਸਟੇਟ ਲੈਵਲ ਤੇ ਪਹੁੰਚ ਜਾਣਾ ਹੈ। ਸੋ ਪਲੀਜ਼ ਇਸ ਚੀਜ਼ ਨੂੰ ਅਵਾਇਡ ਕਰਨ ਦੀ ਲੋੜ ਹੈ। ਤੇ ਅਗਲਾ ਤੁਹਾਡਾ ਕੁਐਸਚਨ ਇਹ ਕਿ ਅਸੀਂ ਸਿਰਫ ਕੀ ਕਰਾਉਂਦੇ ਹਾਂ ਯਾਤਰਾ ਤੇ ਪ੍ਰਾਇਓਰਿਟੀ ਹੈ ਲੋਕਾਂ ਨੇ। ਮੈਂ ਆਪਣੀ ਇਸ ਵਿਜ਼ਿਟ 'ਤੇ 2 ਮਹੀਨਿਆਂ ਦੀ ਇਸ ਵਿਜ਼ਿਟ 'ਤੇ ਹਾਂ, ਉਸ ਵਿੱਚ ਮੈਂ ਸਿਰਫ ਇੱਕ ਚੀਜ਼ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਤੁਸੀਂ ਸਿਰਫ ਗੁਰੂ ਘਰ ਤੱਕ ਆਪਣੇ ਆਪ ਨੂੰ ਲਿਮਿਟ ਨਾ ਕਰੋ। ਸਾਡੇ ਕੋਲ 70% ਪੰਜਾਬ ਹੈ, ਉਹ ਇੱਥੇ ਅਗਰ ਅਸੀਂ ਸਿੱਖੀ ਦੇ ਹਵਾਲੇ ਨਾਲ ਗੱਲ ਕਰੀਏ, 90 ਈਅਰ ਦਾ ਇੱਕ ਸਿੱਖ ਅੰਪਾਇਰ ਹੈ, ਇੱਥੇ ਸਾਰਾ ਇਤਿਹਾਸ ਹੈ। ਪਲੀਜ਼ ਉਸ ਚੀਜ਼ ਨੂੰ ਐਕਸਪਲੋਰ ਕਰੋ, ਆਪਣੀ ਜਨਰੇਸ਼ਨਸ ਨੂੰ ਦੱਸੋ, ਖੁਦ ਵੀ ਉਸਨੂੰ ਸਮਝੋ ਤਾਂ ਕਿ ਤੁਹਾਨੂੰ ਆਪਣੀ ਪਹਿਚਾਣ ਵਾਜ਼ਿਹ ਹੋ ਜਾਏ। ਮੈਡਮ, ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਸਿੱਖ ਹੈਰੀਟੇਜ ਦੀ ਗੱਲ ਕੀਤੀ। ਜੇ ਆਪਾਂ ਗੱਲ ਕਰੀਏ ਤਾਂ 250 ਸਾਲ ਜਿਹੜੇ ਇਨਸਾਨੀ ਜਾਮੇ ਦੇ ਵਿੱਚ 10 ਗੁਰੂ ਸਾਹਿਬ ਰਹੇ ਆ, ਉਹਨਾਂ ਦੇ ਜਿਹੜੇ ਪਹਿਲੇ 200 ਸਾਲ ਹੈ ਉਹ ਸਾਰੇ ਉਸ ਧਰਤੀ ਨਾਲ ਹੀ ਬਿਲੋਂਗ ਕਰਦੇ ਹੈ, ਕਰੀਬ ਕਰੀਬ 200 ਸਵਾ 200 ਸਾਲ, ਕਿਤੇ ਮੈਂ ਇੱਧਰ ਉੱਧਰ ਹੋ ਸਕਦਾ ਹਾਂ ਥੋੜ੍ਹੀ ਬਹੁਤ। ਅਤੇ ਉਹ ਜਿਹੜੀਆਂ ਜਗ੍ਹਾਵਾਂ ਨੇ ਜਿੱਥੇ ਗੁਰੂ ਸਾਹਿਬਾਂ ਦੇ ਪੈਰ ਪਏ ਆ, ਜਿੱਥੇ ਉਹਨਾਂ ਦੇ ਜਨਮ ਹੋਏ, ਬਹੁਤ ਸਾਰੀਆਂ ਜਗ੍ਹਾਵਾਂ ਨੇ ਜਿੱਥੇ ਲੋਕ ਲੋਚਦੇ ਆ ਕਿ ਅਸੀਂ ਜਾਈਏ, ਅਸੀਂ ਸੇਵਾ ਸੰਭਾਲ ਵੀ ਕਰੀਏ। ਅੱਜ ਅਗੇਨ ਕਿਸ ਦੇ ਖਿਲਾਫ਼ ਕੁਛ ਵੀ ਨਹੀਂ, ਕਿਉਂਕਿ ਜਿੱਥੇ ਮਾਨਤਾ ਹੁੰਦੀ ਬੰਦਾ ਉੱਥੇ ਹੀ ਟੇਕ ਕੇਅਰ ਵੀ ਕਰਦਾ। ਬਹੁਤ ਚੰਗੀ ਗੱਲ ਹੈ ਤੁਸੀਂ ਉਪਰਾਲਾ ਕੱਢਿਆ ਕਿ ਤੁਸੀਂ ਫੰਕਸ਼ਨਲ ਅਤੇ ਨਾਨ ਫੰਕਸ਼ਨਲ ਜਿਹੜੇ ਗੁਰੂ ਸਾਹਿਬਾਂ ਦੇ ਥਾਂ ਆ, ਜਾਂ ਸਿੱਖ ਹੈਰੀਟੇਜ ਮਹਾਰਾਜਾ ਰਣਜੀਤ ਸਿੰਘ ਦੇ, ਜਾਂ ਹੋਰ ਜਿਹੜੇ ਜਰਨੈਲ ਹੋਏ ਹਰੀ ਸਿੰਘ ਨਲੂਆ ਵਗੈਰਾ, ਸਾਰਿਆਂ ਦੇ ਤੁਸੀਂ ਜੋ ਹੈ ਥਾਂ ਜਿਹੜੇ ਪਛਾਣ ਰਹੇ ਹੋ ਅਤੇ ਉਹਨਾਂ ਦੀ ਟੇਕ ਕੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਅਤੇ ਉਹ ਤਾਂ ਹੀ ਪਾਸੀਬਲ ਹੋ ਸਕੇਗਾ ਕਿ ਜੇ ਲੋਕਾਂ ਦਾ ਤੁਹਾਨੂੰ ਹੁੰਗਾਰਾ ਮਿਲੇਗਾ, ਲੋਕ ਤੁਹਾਡੀ ਕੰਪਨੀ ਥਰੂ ਉੱਥੇ ਜਾਣਗੇ। ਕਿਉਂਕਿ ਕੋਈ ਵੀ ਇਦਾਰਾ ਹੁੰਦਾ ਨਾ, ਉਹ ਉਦੋਂ ਹੀ ਵਧੀਆ ਚੱਲਦਾ ਜਦੋਂ ਫਾਈਨੈਂਸ਼ੀਅਲੀ ਹੈਲਪ ਵੀ ਮਿਲੇ ਅਤੇ ਉਦੋਂ ਬਾਅਦ ਵਿਲ ਪਾਵਰ ਤਕੜੀ ਹੋਵੇ। ਤੁਸੀਂ ਗੱਲ ਕੀਤੀ ਸੀਗੀ ਕਿ ਅਸੀਂ, ਸਾਡੀ ਟੀਮ ਹੈ ਜਿਹੜੀ ਹਰ ਚੀਜ਼ ਪ੍ਰੋਵਾਈਡ ਕਰਦੀ, ਸਿਕਿਉਰਿਟੀ ਵੀ ਪ੍ਰੋਵਾਈਡ ਕਰਦੀ ਹੈ, ਸਭ ਕੁਛ ਕਰਦੀ ਹੈ। ਉਹਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਕਿ ਦੇਖੋ ਪੰਜਾਬੀ ਤਾਂ ਬੋਲੀ ਇੱਕੋ ਹੀ ਹੈ, ਪਰ ਉੱਥੇ ਗੱਲਾਂ ਹੋ ਜਾਂਦੀਆਂ ਕਿ ਕੋਈ ਬੀੜੀ ਸਿਗਰਟ ਪੀਂਦਾ, ਕੋਈ ਅੰਮ੍ਰਿਤਧਾਰੀ ਬੰਦੇ ਹੁੰਦੇ ਜਿਹੜੇ ਇੱਥੇ ਮੱਥਾ ਟੇਕਣ ਕੋਲ ਨਹੀਂ ਲਾਈਕ ਕਰਦੇ। ਇਹਨਾਂ ਚੀਜ਼ਾਂ ਦਾ ਵੀ ਤੁਸੀਂ, ਮੈਂ ਦੇਖਿਆ ਸੀਗਾ ਤੁਸੀਂ ਧਿਆਨ ਰੱਖਦੇ ਹੋ, ਉਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ, ਪਰ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਕੁਇਕ ਬ੍ਰੇਕ ਲਈ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਨਿਸ਼ਾਬਾ ਸਹਿਜ਼ਾਦੀ, ਜਿਹੜੇ ਕਿ ਜਿਆਨਾ ਟਰੈਵਲ ਲਾਹੌਰ ਚਲਾ ਰਹੇ ਨੇ, ਔਰ ਨਾਲ ਦੀ ਨਾਲ ਉਹ ਸਿੱਖ ਹੈਰੀਟੇਜ ਫੰਕਸ਼ਨਲ ਅਤੇ ਨਾਨ ਫੰਕਸ਼ਨਲ ਜੋ ਵੀ ਹੈ, ਜਿੰਨਾ ਵੀ ਸੇਵਾ ਸੰਭਾਲ ਦਾ ਕੰਮ ਹੈ ਉਹ ਵੀ ਉਹਨਾਂ ਨੇ ਉਪਰਾਲਾ ਵਿੱਢਿਆ ਹੋਇਆ ਕਿ ਜਿੰਨੇ ਵੀ ਟੇਕ ਕੇਅਰ ਕਰ ਸਕੀਏ ਉਹ ਕਰਨਗੇ। ਆਪਣਾ ਫਰਜ਼ ਹੈ ਕਿ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਜੋ ਹੈ ਇਹਨਾਂ ਦੀ ਸਪੋਰਟ ਕਰੀਏ। ਨਿਸ਼ਾਬਾ ਸਹਿਜ਼ਾਦ ਜਿਹੜੇ ਕਿ ਜ਼ਿਆਨਾ ਟਰੈਵਲ ਲਾਹੌਰ ਚਲਾਉਂਦੇ ਨੇ। ਮੈਡਮ, ਆਪਾਂ ਨਾ ਬ੍ਰੇਕ ਤੋਂ ਪਹਿਲਾਂ ਗੱਲ ਕਰ ਰਹੇ ਸੀਗੇ, ਜਿਹੜੇ ਜਿੱਥੇ ਤੁਸੀਂ ਕਿਹਾ ਕਿ ਸਾਡੀ ਟੀਮ ਹਰ ਤਰ੍ਹਾਂ ਦੀ ਸਹੂਲਤ ਪ੍ਰਦਾਨ ਕਰਦੀ ਹੈ, ਬੰਦੇ ਦੀ ਸਿਕਿਉਰਿਟੀ, ਬੰਦੇ ਦੀ ਸੇਫਟੀ, ਹੋਰ ਕਈ ਚੀਜ਼ਾਂ, ਜਿਹੜਾ ਮੈਂ ਗੱਲ ਕਰ ਰਿਹਾ ਸੀਗਾ ਕਿ ਮੰਨ ਲਓ ਇੱਕ ਬੱਸ ਤੁਸੀਂ ਅਰੇਂਜ ਕਰ ਲਈ, ਉਹਦੇ ਵਿੱਚ ਸਾਰੇ ਸਿੱਖ ਯਾਤਰੀ ਨੇ, ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਸੇਫਟੀ ਸਿਕਿਉਰਿਟੀ, ਅਤੇ ਉਹਦੇ ਨਾਲ ਜਿਹੜਾ ਸਟਾਫ ਹੈ ਤੁਹਾਡਾ ਉਹ ਨਾਨ ਐਲਕੋਹੋਲਿਕ ਹੋਵੇ, ਕੋਈ ਯੂ ਨੋ ਸਮੋਕ ਵਗੈਰਾ ਨਾ ਕਰਦਾ ਹੋਵੇ, ਇਹਨਾਂ ਚੀਜ਼ਾਂ ਦਾ ਵੀ ਤੁਸੀਂ ਖਿਆਲ ਰੱਖਦੇ ਹੋ? ਜੀ ਬਿਲਕੁਲ, ਬਹੁਤ ਸਟ੍ਰਿਕਟਲੀ, ਇਸ 'ਤੇ ਕੋਈ ਕੰਪਰੋਮਾਈਜ਼ ਹੈ ਹੀ ਨਹੀਂ। ਅਸੀਂ ਲੋਕ ਵੀਜ਼ਾ ਇਨਵੀਟੇਸ਼ਨ ਲੈਟਰ ਤੋਂ ਤੁਸੀਂ ਸਟਾਰਟ ਕਰ ਸਕਦੇ ਹੋ, ਵੀਜ਼ਾ ਇਨਵੀਟੇਸ਼ਨ ਲੈਟਰ ਪ੍ਰੋਵਾਈਡ ਕਰਦੇ ਹਾਂ, ਵੀਜ਼ਾ ਅਸਿਸਟੈਂਸ ਵੀ ਦਿੰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਮਸਲਾ ਹੁੰਦਾ ਹੈ ਫਾਰਮ ਫਿਲ ਕਰਨ ਵਿੱਚ, ਸਬਮਿਸ਼ਨ ਵਿੱਚ, ਉਹ ਵੀ ਅਸੀਂ ਸਪੋਰਟ ਪ੍ਰੋਵਾਈਡ ਕਰਦੇ ਹਾਂ।
उस तो बाद वागा तो तुसी आ रहे हो या तुसी एयरपोर्ट तो आ रहे हो, तो पिक करने तो लेके वापस ड्रॉप करने तक सारिया चीजा नु असी लुक आफ्टर करने हैं। और इस चीज से बहुत स्ट्रिक्टनेस है कि साडा स्टाफ दा कोई साडा ड्राइवर, साडा कोई गाइड, साडा कोई हिस्टोरियन, साडा कोई केयर टेकर, कोई भी स्मोकर नहीं है। और ड्रिंक दा या बीड़ी दा या उन्हां दा ते सवाल ही नहीं पैदा होंदा। और बहुत सारे यात्री आने ने, आई एम सॉरी वह भी कई ड्रिंकर्स होने ने या कुछ, असी उन्हां लोगों नू बड़ा स्ट्रिक्टली एक चीज़ कह देने कि अगर कुछ इस तरह की चीज़ तुसीं करोगे, जिस दिन भी कोई इस तरह की चीज़ होगी वो तुहाडा दिन पेड है, लेकिन असी उसे तन कोई एक्टिविटी नहीं करावांगे और इससे कोई कंप्रोमाइज नहीं है। तो मैडम एक तो यात्री होंगे, मैं क्विक पूछना फिर आप सिख हैरीटेजेस वाल चलते हैं, एक यात्री होंगे कि सिर्फ तो सिर्फ गुरु साहब के दर्शन जो बुजुर्ग हो गए या जो उन्होंने पूरा ध्यान परम पिता परमात्मा वाल है कि असी सिर्फ ननकाणा साहब, पंजा साहब, करतारपुर साहब या होर जिहड़ियां भी पंजवें गुरु साहब दियां या जो आ सानू दिखा दिओ, वध तो वध वो कहणगे कि ठीक है सानू अनारकली बाजार दिखा दिओ, इदों उपर वो लिमिट करके रखते हैं, क्यों? क्योंकि उन्हों का जिहड़ा पूरा जिहड़ी इंटेंशन हुंदी है रब वल हुंदी है, चंगी गल है। पर कुछ खास करके जो यूथ नूं लै लईए मैडम या होर कई बंदे हुंदे है जिहड़े चाहुंदे कि हाँ असीं गुरु द्वारे दे दर्शन भी कर लिया, सब कुछ कर लिया, हुण तुसीं सानू इस्लामाबाद भी दिखाओ, हुण तुसीं सानू लाहौर दिखाओ पूरा। बहुत चाहना है क्योंकि टीवी वीडियो च बहुत चीज़ां देखण नूं मिलदियां आ, वो की तुसी अरेंज करते हो कि आउट ऑफ रिलीजियस प्लेसिस जिहड़ा तुसी दूर लैके जाना, कई लोग चाहते कि पिंडी देख के आईए, ये चीज़ां भी तुसी अरेंज करते हो? जी बिल्कुल असी अरेंज करने हैं, बल्कि असी लोगों नू इनकरेज करने हैं। साडा जिहड़ी आइटनरी हुंदी है जां जिहड़ा ट्रैवलिंग प्लान है वह सारा साडा एक कंबीनेशन विच रहना है, जिस ते गुरु घरां दी यात्रा भी होनी है, जिस विच हिस्टोरिकल साइट्स का विजिट भी होना है, जिस विच तुहानू पता है लाहौर आओ तो लाहौर के खाने इंजॉय ना करो, ये भी पॉसिबल नहीं, असं उस चीज़ का भी ध्यान रखने। और ग्रुप वड्डे होंगे ने जो साडे को जिन्हें ग्रुप्स का थोड़ा टाइम ज़्यादा होना है, क्योंकि डिफरेंट दिन के हिसाब न पैकेजेस होंगे ने, उसे साड़ी एक कोशिश होनी है स्पेशली गुरपुरब से विसाखी से कि असं लोग एक कल्चरल ईवनिंग भी रखिए। और जितों तक तुम बजुर्गों की गल कर रहे हो, ये जेडे साड़ी डिफरेंट हिस्टोरिकल साइट्स ने विजिट ने या खाने पीने के कोई प्रोग्राम ने या असी कुछ कल्चरल प्रोग्राम रखने हैं, उसे जैसा उन्होंने बड़ा एक ईजी किया हुआ चीज़ा, व्हील चेयर वगैरह भी होनी है, केयर टेकर भी होने ने, क्योंकि बुजुर्ग जड़े ने उन्होंने भी ख्वाहिश होनी है कि वह थोड़ी देर एक, एक, एक अच्छी फीलिंग ले रहे हैं, क्योंकि उन्होंने भी सारा कुछ पता होंगे। सो अगर तो कोई देखो साड़ियाँ आइडेंटिटीज टेलर्ड भी होनी ने, अगर तो कोई सिर्फ यात्रा करना चाहना है तो ओके ठीक है वो यात्रा करे, लेकिन मैं देखा है कि 99% लोग जड़े ने उन्होंने एक ख्वाहिश होनी है कि वो नाल कुछ होर चीज़ा भी देखन, तो बिल्कुल असं सारा अरेंज करने हैं। पाकिस्तान में बहुत कुछ है, पंजाब में बहुत कुछ है, अगर तुम सिर्फ एक पंजाब में ही करना शुरू करो ना, डिस्कवर करना शुरू करो, या तुसी एक पंजाब हैरीटेज या सिख हैरीटेज जो डिस्कवर करना शुरू करो, साडा मैक्सिमम पैकेज प्लान है 21 डेज दा, तो वो भी छोटा हो जाएगा। मैडम हुण तुसी बुजुर्गों की गल की, क्वेश्चन होर निकलिया है, तुसी कदे चढ़दे पंजाब च आओ ना, पिंडां च जायो, तो आई वुड से कि 65-70% बुजुर्ग जड़े है वो उधरों उठ के आए हैं, माइग्रेट हो के आए हैं। जेडे बुजुर्ग जो कोई 5 साल का सी, कोई 6 साल का सी, कोई 10 साल का सीगा, तो जो जिंदा है इस टाइम तो उन्होंने जहन दे विच आपका घर का नक्शा बनया होया, वो अज भी कई बार की हुंदा कि बहुत सारे लोग जे तुसी पिंडा जाके उन्होंने गल करो, ईवन कल्ला पंजाब ही नहीं, हरियाणा, राजस्थान, उत्थे भी लोग उत्थों आके बसे हुए हैं, उन्होंने जमीन अलाट उत्थे हुई हैं, तो बुजुर्ग जदों भी करते हैं वो कहिंदे कि कोई ख्वाहिश नहीं रही, परमात्मा ने जो देना सी देता, परिवार सेट है, एक ख्वाहिश है कि मैं आपका घर जाके देखा। हुण पुछो जी हाँ मेरा आ फलाना चक सी, मेरा शेखपुरी तहसील से, कोई कहिंदा जी मेरा गुजरांवाला सी, कोई कहिंदा मेरा गोजरा सी, जिहड़े कि ना ही सुने सी कहिंदा देखे, और कुछ इन्ने क भाग्यशाली हुंदे कि उन्होंने बच्चे अरेंज कर लेंदे, चलो घर दिखा लियाईए, हो सकदा घर उस अवस्था च ना हो, पिंड उस अवस्था च ना हो, तरक्की कर गया, जमाना वक्त बदल रहा, पर एक बार जाके तो बड़े इमोशनल हो जाते और जो वापस आते कि हुण कोई जिंदगी ख्वाहिश नहीं रह गई,
ਤੇ ਉਹ ਜਿਹੜੀ ਮੂਮੈਂਟ ਹੁੰਦੀ ਹੈ ਨਾ ਬੱਚਿਆਂ ਲਈ ਬੜੀ ਬਹੁਤ ਹੀ ਜ਼ਿਆਦਾ ਜਿੱਦਾਂ ਕਹਿੰਦੇ ਹੁੰਦੇ ਕਿ ਹੀਰੇ ਜਵਾਹਰਾਤ ਨਾਲੋਂ ਵੱਧ ਹੁੰਦੀ ਹੈ। ਕੀ ਤੁਹਾਡੀ ਟੀਮ ਜਦੋਂ ਉੱਥੇ ਚਲੇ ਜਾਂਦੇ ਲੋਕ ਉਹ ਜਦੋਂ ਖੁਆਇਸ਼ ਜ਼ਾਹਰ ਕਰਦੇ ਕਿ ਮੈਂ ਆਪਦਾ ਪਿੰਡ ਦੇਖਣਾ ਹੈ, ਔਰ ਕਈ ਬਜ਼ੁਰਗ ਤਾਂ ਖੜੇ ਹੋ ਕੇ ਕਹਿੰਦੇ ਨਨਕਾਣਾ ਸਾਹਿਬ ਤੇ ਖੜੇ ਹੋ ਕੇ ਦੱਸ ਦਿੰਦੇ ਕਿ ਮੇਰਾ ਪਿੰਡ ਇੱਧਰ ਨੂੰ 1 ਕਿਲੋਮੀਟਰ ਆ, ਔਰ ਮੈਨੂੰ ਕੁੰਜੇ 'ਚ ਛੱਡ ਦਿਓ, ਮੇਰੇ ਪਿੰਡ 'ਚ ਮੈਂ ਆਪਣੇ ਆਪਦਾ ਘਰ ਲੱਭ ਲੂੰਗਾ। ਉਦੋਂ ਤੁਹਾਡੀ ਫੀਲਿੰਗਸ ਕੀ, ਤੁਹਾਡੀ ਟੀਮ ਇਹ ਚੀਜ਼ਾਂ ਉਹਨਾਂ ਨੂੰ ਲੈ ਕੇ ਜਾਂਦੀ ਹੈ ਉੱਥੇ, ਹਾਲਾਂਕਿ ਖਰਚ ਤਾਂ ਅਗਲੇ ਨੇ ਦੇਣਾ ਹੀ ਹੁੰਦਾ ਹੈ। ਬਿਲਕੁਲ ਜੀ, ਉਹ ਤੇ ਸਾਡੀ ਪ੍ਰਾਇੋਰਿਟੀ ਹੈ ਸਭ ਤੋਂ ਪਹਿਲੇ, ਕਿਉਂ ਟਾਈਮਸ ਆਫ ਇੰਡੀਆ ਨੇ ਵੀ ਸਾਡੀ ਇਸ ਤੇ ਸਟੋਰੀ ਕਵਰ ਕੀਤੀ ਸੀ ਜੀ। ਔਰ ਉਹ ਸਾਡੀ ਪ੍ਰਾਇੋਰਿਟੀਜ਼ ਤੋਂ ਹੈ ਕਿ ਦੇਖੋ ਮੈਂ ਨਾ ਇੱਕ ਚੀਜ਼ ਕਵਾਂਗੀ ਕਿ ਉਹ ਇੱਕ ਉਹਨਾਂ ਲੋਕਾਂ ਦੀ ਜ਼ਿੰਦਗੀ ਦੀ ਇੱਕ ਸਟੋਰੀ ਸੀ ਜਿਹੜੀ ਅਧੂਰੀ ਛੋੜ ਕੇ ਉਹਨਾਂ ਨੂੰ ਜਾਣਾ ਪਿਆ। ਉਹ ਸਕੂਨ ਨਹੀਂ ਮਿਲਦਾ ਮਰਨ ਦੇ ਟਾਈਮ ਤੇ ਅਗਰ ਉਹ ਸਟੋਰੀ ਜਿਹੜੀ ਹੈ ਉਹ ਕੰਪਲੀਟ ਨਾ ਹੋਏ। ਸੋ ਇਹ ਸਾਡੀ ਬਿਲਕੁਲ ਪ੍ਰਾਇੋਰਿਟੀ ਹੈ। ਔਰ ਅਸੀਂ ਮੇਰੇ ਕੋਲ ਬਹੁਤ ਜ਼ਿਆਦਾ ਮੇਨ ਈਵਨ ਮੈਂ ਤੁਹਾਨੂੰ ਕਹਾਂਗੀ ਕਿ ਹੁਣ ਇਸ ਟਾਈਮ ਤੇ ਮੇਰੇ ਕੋਲ ਕਾਊਂਟਿੰਗ ਨਹੀਂ ਹੈ, ਅਸੀਂ ਉਸ ਵਾਸਤੇ ਬਾਕਾਇਦਾ ਸਟਾਫ ਅਲੱਗ ਹੁਣ ਹਾਇਰ ਕਰਨ ਲੱਗੇ ਹਾਂ ਕਿ ਜਿਹੜਾ ਇਹਨਾਂ ਇਸ ਸਾਰੀ ਫਾਈਲਸ ਨੂੰ ਔਰ ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰੇ, ਐਡਰੈਸਿਸ ਦੇਵੇ। ਅਸੀਂ ਲੋਕ ਢੂੰਢ ਕੇ ਦੇਣੇ ਆ ਇਹਨਾਂ ਲੋਕਾਂ ਦੇ ਘਰਾਂ ਨੂੰ। ਔਰ ਮੇਰੇ ਸਾਹਮਣੇ ਇਸ ਤਰ੍ਹਾਂ ਦੀਆਂ ਬਹੁਤ ਸਟੋਰੀਆਂ, ਹੁਣ ਪਿੱਛੇ ਵੀ ਇੱਕ ਬਜ਼ੁਰਗ ਹੋ ਕੇ ਗਏ ਨੇ, ਉਹ ਉਹਨਾਂ ਦੀ ਏਜ 14 ਈਅਰ ਸੀ ਜਦੋਂ ਪਾਕਿਸਤਾਨ ਤੇ ਇੰਡੀਆ ਦਾ ਇਹ ਸਾਰਾ ਹੋਇਆ, 47 ਦਾ ਸਾਰਾ ਸਿਲਸਿਲਾ ਹੋਇਆ। ਔਰ ਉਹਨਾਂ ਨੂੰ ਇੱਕ ਇੱਕ ਚੀਜ਼ ਉਹਨਾਂ ਨੂੰ ਯਾਦ ਹੈ ਕਿ ਕਿਸ ਗਲੀ ਤੇ ਕਿਸ ਜਗ੍ਹਾ ਤੇ ਕਿਹੜੀ ਚੀਜ਼ ਸੀ, ਕਿੱਥੇ ਕੌਣ ਬਾਨਾ ਸੀ। ਔਰ ਉਹਨਾਂ ਦੀ ਉਰਦੂ ਇਤਨੀ ਅੱਛੀ ਹੈ, ਉਹਨਾਂ ਨੂੰ ਪੋਇਟਰੀ ਬਹੁਤ ਜ਼ਿਆਦਾ, ਉਹਨਾਂ ਨੇ ਮੈਨੂੰ ਬੜੀ ਪੋਇਟਰੀ ਸੁਣਾਈ ਜਿਹੜੀ ਉਹਨਾਂ ਨੇ ਕਿਉਂਕਿ ਉਸ ਟਾਈਮ ਤੇ ਮੈਟ੍ਰਿਕ ਇਸ ਤੋਂ ਪਹੁੰਚਣੇ ਆਏ ਹੋਣਗੇ, ਉਹ ਸੁਣਾਈ, ਪਰਸ਼ੀਅਨ ਉਹਨਾਂ ਨੇ ਪੜ੍ਹੀ ਸੀ ਉਹ ਸੁਣਾਈ। ਔਰ ਉਹਨਾਂ ਨੂੰ ਉਹ ਸਾਰੇ ਗਾਣੇ ਵੀ ਯਾਦ ਸਨ ਜਿਹੜੇ ਉਹਨਾਂ ਦੇ ਬਚਪਨ ਦੀ ਸ਼ਾਦੀਆਂ ਤੇ ਔਰਤਾਂ ਗਾਉਂਦੀਆਂ ਸਨ ਜੀ। ਸੋ ਇਹ ਹੈ, ਔਰ ਉਹ ਆਉਣਾ ਚਾਹੁੰਦੇ ਨੇ, ਉਹਨਾਂ ਦਾ ਅਸੀਂ ਅਰੇਂਜਮੈਂਟ ਕਰ ਰਹੇ ਹਾਂ। ਇੱਕ ਨੇ ਉਹ ਹੁਣ ਹੋ ਕੇ ਗਏ ਨੇ, ਇਹ ਬੜੀ ਇੱਕ ਅੱਛੀ ਚੀਜ਼ ਹੈ ਕਿ ਉਹਨਾਂ ਦੀ ਏਜ 14 ਈਅਰ ਜਾਂ 13 ਈਅਰ ਜਾਂ ਇੰਨੀ ਤੇ ਇਸ ਏਜ ਤੱਕ ਲੋਕਾਂ ਨੂੰ ਬਹੁਤ ਕੁਛ ਯਾਦ ਹੈ। ਲੇਕਿਨ ਸਾਡੇ ਕੋਲ ਉਹ ਲੋਕ ਵੀ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਐਟ ਦ ਟਾਈਮ ਆਫ ਪਾਰਟੀਸ਼ਨ ਮੇਰੀ ਏਜ 4 ਸਾਲ ਸੀ, ਉਹਨਾਂ ਨੂੰ ਵੀ ਕੁਛ ਨਾ ਕੁਛ ਯਾਦ ਆਉਂਦਾ ਹੈ ਜੀ। ਜੀ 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 ਮੈਡਮ, ਤੁਸੀਂ ਹੁਣ ਟਾਈਮਸ ਆਫ ਇੰਡੀਆ ਦੀ ਗੱਲ ਕੀਤੀ, ਮੈਂ ਉਹ ਕਾਲਮ ਪੜ੍ਹਿਆ ਸੀਗਾ ਜਿਹੜੀ ਨੁਸ਼ਾਬਾ ਸ਼ਹਿਜ਼ਾਦ ਇਜ਼ ਬੀਂਗ ਅ ਬ੍ਰਿਜ ਫੋਰ ਪੀਪਲ ਟੂ ਕਨੈਕਟ ਦੇਅਰ ਰੂਟਸ ਇਨ ਪਾਕਿਸਤਾਨ, ਮੈਂ ਉਹ ਪੜ੍ਹੀ ਸੀਗੀ, ਬੜੀ ਦਿਲਟਭੂਮੀ ਸੀਗੀ ਉਹ ਉਹਨਾਂ ਨੇ ਬਣਾਈ ਸੀਗੀ। ਅਗੇਨ ਮੈਡਮ, ਇੱਕ ਨਾ ਤੁਹਾਡਾ ਮੈਂ ਇੱਕ ਸ਼ੇਅਰ ਕਰਦਾ ਕਿ ਇੱਕ ਹਿੰਦੂ ਫੈਮਿਲੀ ਬੜੇ ਕਲੋਜ਼ ਮੇਰੇ ਉੱਥੇ ਇੰਡੀਆ 'ਚ ਸੀਗੇ, ਅਤੇ ਉਹਨਾਂ ਦੇ ਬਜ਼ੁਰਗ, ਉਹਨਾਂ ਨੇ ਉਹਨਾਂ ਦੀ ਖੁਆਇਸ਼ ਪੂਰੀ ਨਹੀਂ ਹੋ ਸਕੀ ਕਿਉਂਕਿ ਉਹ ਰੱਬ ਨੂੰ ਪਿਆਰੇ ਹੋ ਗਏ। ਉਹ ਦੱਸਦੇ ਹੁੰਦੇ ਸੀਗੇ ਕਿ ਮੇਰੀ ਏਜ ਜਿਹੜੀ ਹੈ 11 ਸਾਲਾਂ ਦੀ ਸੀ 1947 ਦੇ ਵਿੱਚ, ਅਤੇ ਸਾਡਾ ਆਪਦਾ ਪਤੋਕੀ ਦੇ ਵਿੱਚ ਆਪਦਾ ਬਾਜ਼ਾਰ ਦੇ ਵਿੱਚ ਦੁਕਾਨਾਂ ਸੀ, ਸਾਡਾ ਆਪਦਾ ਮੂਵੀ ਥੀਏਟਰ ਸੀ, ਮਤਲਬ ਸਿਨੇਮਾ ਘਰ ਸੀ 1947 ਦੇ ਵਿੱਚ। ਅਤੇ ਉਹ ਕਹਿੰਦੇ ਸਾਡਾ ਆਪਦਾ, ਅਸੀਂ ਸਭ ਛੱਡ ਕੇ ਆ ਗਏ, ਪਤਾ ਨਹੀਂ ਹੁਣ ਕਿਸ ਅਵਸਥਾ 'ਚ ਹੋਏਗਾ ਜਾਂ ਕਿੱਦਾਂ। ਉਹਨਾਂ ਨੇ ਕੋਸ਼ਿਸ਼ ਕੀਤੀ ਬੱਚਿਆਂ ਨੇ, ਪਰ ਕਈ ਵਾਰ ਸਿਹਤ ਅਲਾਓ ਨਹੀਂ ਕਰਦੀ ਅਤੇ ਇਹ ਨਹੀਂ ਉਹ ਨਹੀਂ, ਪਰ ਉਹਨਾਂ ਕੋਲ ਬਲੈਕ ਐਂਡ ਵਾਈਟ 'ਚ ਪਿਕਚਰਾਂ ਸੀ, ਦਿਖਾਉਂਦੇ ਸੀਗੇ ਕਿ ਆਹ ਸਾਡਾ ਥੀਏਟਰ ਸੀਗਾ, ਇੱਦਾਂ ਲਾਈਨ ਲੱਗਦੀ ਸੀ ਇਹ ਉਹ। ਅਗੇਨ ਜੋ ਜਿੱਦਾਂ ਜਿੱਦਾਂ ਟਾਈਮ ਲਿਖਿਆ ਹੁੰਦਾ ਮੈਡਮ, ਉੱਦਾਂ ਉੱਦਾਂ ਚੱਲੀ ਜਾਂਦਾ। ਹੁਣ ਆਪਾਂ ਸਿੱਖ ਹੈਰੀਟੇਜਸ 'ਤੇ ਆ ਜਾਈਏ ਮੈਡਮ, ਤੁਹਾਡੀ ਟੀਮ ਕੋਸ਼ਿਸ਼ ਕਰ ਰਹੀ ਹੈ ਜਿਹੜੇ ਨਾਨ ਫੰਕਸ਼ਨਲ ਹੈਰੀਟੇਜਸ ਪਏ ਹੈ ਉੱਥੇ, ਉਹਨਾਂ ਦੀ ਸੰਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ, ਅਤੇ ਅਗੇਨ ਫੰਡਸ ਦੀ ਕਿੱਦਾਂ ਤੁਸੀਂ ਇੰਤਜ਼ਾਮ ਕਰਦੇ ਹੋ, ਕਿਉਂਕਿ ਹਰ ਚੀਜ਼ ਲਈ ਪੈਸਾ ਤਾਂ ਚਾਹੀਦਾ ਹੀ ਹੁੰਦਾ ਜੀ। ਇਸ ਟਾਈਮ 'ਤੇ ਅਸੀਂ ਲੋਕ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਮੈਂ ਹੁਣ ਇੱਥੇ ਹਾਂ, ਅਸੀਂ ਲੋਕ ਕੋਸ਼ਿਸ਼ ਕਰ ਰਹੇ ਹਾਂ ਅਵੇਅਰਨੈਸ ਦੀ। ਮੈਂ ਇੱਕ ਆਪਣਾ ਇਹ ਸਾਰਾ ਇੱਕ ਵਿਜ਼ਿਟ ਕੀਤਾ, ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ 'ਤੇ ਵੀ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਹਾਈਲਾਈਟ ਕਰ ਰਹੇ ਹਾਂ। ਜਿਸ ਇੱਕ ਇੱਕ ਇਸ ਸਾਰੇ ਬਿਜ਼ਨਸ 'ਚ ਆਏ ਹੁਣ ਇੰਨਾ ਟਾਈਮ ਹੋ ਗਿਆ, ਸੋ ਇੱਕ ਸਰਕਲ ਵੀ ਵੱਧ ਚੁੱਕਿਆ ਹੈ, ਜਿੰਨੇ ਲੋਕ ਨੇ ਉਹਨਾਂ ਨੂੰ ਵੀ ਅਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ। ਫੰਡਸ ਨੀ, ਜਦੋਂ ਤੱਕ ਤੁਸੀਂ ਗੱਲ ਕਰ ਰਹੇ ਹੋ ਫੰਡਸ 'ਤੇ, ਅਗਲੇ ਸਟੇਜ ਦੀ ਗੱਲ ਨਾ, ਜਦੋਂ ਉਹਨਾਂ ਦੀ ਸੰਭਾਲ ਹੋਵੇਗੀ, ਜਦੋਂ ਰੈਨੋਵੇਸ਼ਨ ਹੋਵੇਗੀ, ਜਦੋਂ ਉਹਨਾਂ ਨੂੰ ਦੁਬਾਰਾ ਇੱਕ ਆਬਾਦ ਉਸ ਹਾਲਤ 'ਚ ਇੱਕ ਲੈ ਕੇ ਆਉਣ ਦੀ ਗੱਲ ਹੋਵੇਗੀ, ਉਹ ਮੈਂ ਸਮਝਦੀ ਹਾਂ ਕਿ ਉਹ ਮੇਰਾ ਕੰਮ ਨਹੀਂ ਹੈ। ਉਹ ਕੰਮ ਹੈ ਜਾਂ ਤਾਂ ਸਾਡਾ ਜਿਹੜਾ ਡਿਪਾਰਟਮੈਂਟ ਹੈ ਅਵੈਕਿਊ ਟਰੱਸਟ ਦਾ, ਉਹਨਾਂ ਦਾ ਕੰਮ ਹੈ, ਜਾਂ ਇਹ ਕੰਮ ਸਿੱਖ ਕਮਿਊਨਿਟੀ ਦਾ ਕੰਮ ਹੈ। ਮੈਂ ਉਸ 'ਤੇ ਇਨਫੋਰਮੇਸ਼ਨ
ਪ੍ਰੋਵਾਈਡ ਕਰ ਸਕਦੀ ਹਾਂ, ਮੈਂ ਉਹਨਾਂ ਲੋਕਾਂ ਨੂੰ ਉਸਦੀ ਪਿਕਚਰਸ ਵਿਖਾ ਸਕਦੀ ਹਾਂ, ਉਹਨਾਂ ਨੂੰ ਉਸਦੇ ਉੱਤੇ ਆਈਡੀਆਜ਼ ਦੇ ਸਕਦੀ ਹਾਂ, ਕਿਉਂਕਿ ਕੁਛ ਜਗ੍ਹਾ ਤੇ ਕੰਮ ਹੋਇਆ ਜਿਹੜਾ ਇੱਕ ਐਜ਼ ਅ ਪੈਸ਼ਨੇਟ ਪਰਸਨ ਅਗਰ ਮੈਂ ਉਸਨੂੰ ਦੇਖਾਂ ਤੇ ਉਹ ਮੈਨੂੰ ਉਸਤੇ ਕੁਛ ਮੇਰੀ ਰਿਜ਼ਰਵੇਸ਼ਨ ਸਨ, ਕਿਉਂਕਿ ਮੇਰੇ ਖਿਆਲ ਵਿੱਚ ਕਿ ਜਿਹੜੀ ਚੀਜ਼ ਇਤਿਹਾਸ ਨਾਲ ਰਿਲੇਟਿਡ ਹੈ ਉਸ ਵਿੱਚ ਇੱਕ ਨਵੀਂ ਅੱਜ ਦੇ ਦੌਰ ਦੀ ਖੂਬਸੂਰਤੀ ਲਾਉਣ ਦੀ ਲੋੜ ਨਹੀਂ ਹੈ, ਉਸਨੂੰ ਐਜ਼ ਇਟ ਇਜ਼ ਉਸਨੂੰ ਪ੍ਰੀਜ਼ਰਵ ਹੋਣਾ ਚਾਹੀਦਾ ਹੈ। ਅਗਰ ਉਸ ਟਾਈਮ ਤੇ ਉਹ ਕਿਸ ਤਰ੍ਹਾਂ ਦੀਆਂ ਇੱਟਾਂ ਸਨ, ਉਹਨਾਂ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਸੀ ਜਾਂ ਉਸ ਟਾਈਮ ਤੇ ਵਰਕਿੰਗ ਕਿਸ ਤਰ੍ਹਾਂ ਦੀ ਹੋਈ ਹੈ, ਉਸ ਚੀਜ਼ ਨੂੰ ਛੇੜਨ ਦੀ ਲੋੜ ਨਹੀਂ ਹੈ। ਸਾਨੂੰ ਬਹੁਤ ਖੂਬਸੂਰਤ ਬਿਲਡਿੰਗਸ ਨਹੀਂ ਚਾਹੀਦੀਆਂ, ਸਾਨੂੰ ਤੇ ਆਪਣਾ ਇਤਿਹਾਸ ਚਾਹੀਦਾ ਹੈ। ਬਹੁਤ ਚੰਗੀ ਗੱਲ ਕਹੀ, ਸਾਨੂੰ ਖੂਬਸੂਰਤ ਬਿਲਡਿੰਗਸ ਨਹੀਂ ਚਾਹੀਦੀਆਂ, ਸਾਨੂੰ ਸਾਡਾ ਇਤਿਹਾਸ, ਕਿਉਂਕਿ ਇਤਿਹਾਸ ਜ਼ਿੰਦਾ ਰਿਹਾ ਤਾਂ ਆਉਣ ਵਾਲੀ ਜਨਰੇਸ਼ਨ ਯਾਦ ਕਰੂਗੀ ਕਿ ਹਾਂ ਆਹ ਕੁਛ ਵੀ ਹੋਇਆ ਸੀ ਕਿਤੇ ਪਹਿਲਾਂ। ਅਗੇਨ ਮੈਡਮ, ਆਪਾਂ ਫਿਰ ਸਿੱਖ ਹੈਰੀਟੇਜ ਦੀ ਗੱਲ ਕਰੀਏ ਕਿ ਪੰਜਾਬ ਤੋਂ ਬਾਹਰ, ਪਾਕਿਸਤਾਨੀ ਪੰਜਾਬ ਤੋਂ ਬਾਹਰ ਜੇ ਤੁਸੀਂ ਖਾਸ ਕਰਕੇ ਜਿਹੜੀ ਤੁਹਾਡੀ ਫਰੰਟੀਅਰ ਸਟੇਟ ਹੈ ਖੈਬਰ ਪਖਤੂਨਵਾ, ਉਹਦੇ ਵਿੱਚ ਵੀ ਪਿਸ਼ੌਰ ਜਾਂ ਹੋਰ ਆਲੇ ਦੁਆਲੇ ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਬਹੁਤ ਚੀਜ਼ਾਂ ਨੇ ਦੇਖਣ ਵਾਲੀਆਂ, ਕੁਛ ਕੁ ਦੇ ਨਾਮ ਲਾਉਂਗੇ ਜਿੱਥੇ ਆਪਾਂ ਦਰਸ਼ਕਾਂ ਨੂੰ ਰੂਬਰੂ ਕਰਵਾ ਸਕੀਏ ਕਿ ਜੇ ਜਾਣਾ ਚਾਹੁਣ ਤਾਂ ਉੱਥੇ ਵੀ ਇੰਤਜ਼ਾਮ ਹੈਗਾ ਤੁਹਾਡੀ ਟੀਮ ਵੱਲੋਂ? ਜੀ ਬਿਲਕੁਲ, ਉੱਧਰ ਅਗਰ ਪਿਸ਼ਾਵਰ ਦੀ ਅਸੀਂ ਗੱਲ ਕਰੀਏ, ਪਿਸ਼ਾਵਰ ਵਿੱਚ ਦੋ ਬਹੁਤ ਅੱਛੇ ਆਬਾਦ ਗੁਰੂ ਘਰ ਨੇ ਔਰ ਬਹੁਤ ਸਾਰੇ ਲੋਕ ਉੱਥੇ ਜਾਣੇ ਨੇ। ਫਿਰ ਸਾਰਾਗੜੀ ਪੋਰਟ ਤੇ ਬਹੁਤ ਲੋਕਾਂ ਨੇ ਹੁਣ ਕੁਛ ਅਰਸੇ ਤੋਂ ਉਹ ਉੱਥੇ ਵੀ ਜਾਣਾ ਸ਼ੁਰੂ ਕੀਤਾ ਹੈ। ਔਰ ਅਗਰ ਅਸੀਂ ਪਿਸ਼ਾਵਰ ਦੀ ਗੱਲ ਕਰੀਏ, ਉੱਥੇ ਸੰਗਤਾਂ ਵੀ ਰਹਿਣੀਆਂ ਨੇ, ਉੱਥੇ ਪੁਰਾਣੀਆਂ ਹਵੇਲੀਆਂ ਵੀ ਨੇ, ਉੱਥੇ ਕਾਫੀ ਹੈਰੀਟੇਜ ਹੈ, ਉਹ ਬੜੀ ਇੰਟਰਸਟਿੰਗ ਜਗ੍ਹਾ ਹੈ। ਦੇਖੋ ਮੈਂ ਨਾ, ਮੈਂ ਇਸ ਤੋਂ ਨਹੀਂ ਕਿ ਮੈਂ ਪਾਕਿਸਤਾਨੀ ਹਾਂ ਤੇ ਮੈਂ ਇਹ ਗੱਲ ਕਰਦੀ ਹਾਂ, ਲੇਕਿਨ ਇੱਕ ਚੀਜ਼ ਮੈਂ ਪੂਰੇ ਯਕੀਨ ਨਾਲ ਕਹਿ ਸਕਦੀ ਹਾਂ ਕਿ ਅਗਰ ਅਸੀਂ ਪੰਜਾਬ ਦੀ ਹਿਸਟਰੀ ਦੀ ਵੀ ਗੱਲ ਕਰੀਏ ਜਾਂ ਅਗਰ ਅਸੀਂ ਇਸ ਰੀਜਨ ਦੀ ਹਿਸਟਰੀ ਦੀ ਗੱਲ ਕਰੀਏ ਤੇ ਇਸ ਟਾਈਮ ਤੇ ਪਿਓਰਿਟੀ ਅਗਰ ਰਹਿ ਗਈਏ ਤਾਂ ਪਾਕਿਸਤਾਨ ਵਿੱਚ ਰਹਿ ਗਈਏ। ਅਗਰ ਤੁਸੀਂ ਪਿਸ਼ਾਵਰ ਆ ਕੇ ਬੈਠ ਕੇ ਸਿਰਫ ਸ਼ਾਮ ਦਾ ਖਾਣਾ ਖਾ ਲਓ, ਉੱਥੇ ਨਮਕ ਮੰਡੀ ਜਾਂ ਕਿਸੇ ਹਾਨੀ ਬਾਜ਼ਾਰ ਵਿੱਚ ਤੁਸੀਂ ਬੈਠ ਕੇ ਕਾਹਵਾ ਪੀ ਲਓ, ਉਹ ਮਾਹੌਲ ਹੁਣ ਦੁਨੀਆਂ ਤੇ ਹੋਰ ਕਿਧਰੇ ਨਹੀਂ ਰਿਹਾ ਜੀ। ਔਰ ਉਹਦੇ ਇਰਦ ਗਿਰਦ ਤੁਸੀਂ ਹਵੇਲੀਆਂ ਦੇਖ ਲਓ, ਪੁਰਾਣੀਆਂ ਬਿਲਡਿੰਗਸ ਦੇਖੋ, ਉੱਥੋਂ ਦਾ ਕਲਚਰ ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਅਸਾਂ ਲੋਕਾਂ ਨੇ ਹਾਲੇ ਤੱਕ ਤੇ ਪ੍ਰੀਜ਼ਰਵ ਕੀਤਾ ਹੋਇਆ। ਹੁਣ ਇੱਕ ਕੋਸ਼ਿਸ਼ ਹੈ ਮੇਰੀ ਕਿ ਜਿੰਨੇ ਜ਼ਿਆਦਾ ਲੋਕਾਂ ਨੂੰ ਉਹਨਾਂ ਚੀਜ਼ਾਂ ਨਾਲ ਇੰਟਰੋਡਿਊਸ ਕਰਾਈਏ ਤਾਂ ਕਿ ਇਹ ਚੀਜ਼ਾਂ ਜ਼ਿੰਦਾ ਸਲਾਮਤ ਰਹਿਣ, ਕਿਉਂਕਿ ਵਿਦ ਦ ਪੈਸੇਜ ਆਫ ਟਾਈਮ ਅਸੀਂ ਬਹੁਤ ਮਕੈਨੀਕਲ ਇੱਕ ਲਾਈਫ ਵਿੱਚ ਜਾ ਰਹੇ ਹਾਂ। ਠੀਕ ਹੈ, ਇਹ ਜਿਹੜੀ ਰੂਹ ਹੈ ਨਾ, ਇਸਨੂੰ ਜ਼ਿੰਦਾ ਰੱਖਣ ਵਾਸਤੇ ਜ਼ਰੂਰੀ ਹੈ ਕਿ ਅਸੀਂ ਨੇਚਰ ਨਾਲ ਆਪਣੇ ਆਪੇ ਨੂੰ ਲਿੰਕ ਰੱਖੀਏ, ਕਨੈਕਟ ਕਰੀਏ ਆਪਦੇ ਆਪ ਨੂੰ, ਕਨੈਕਟ ਕਰਕੇ ਰੱਖੀਏ। ਜੀ ਬਿਲਕੁਲ ਜੀ ਜੀ। ਮੈਡਮ ਬਹੁਤ ਖੂਬ, ਆਪਾਂ ਨੂੰ ਇੱਕ ਲਾਸਟ ਬ੍ਰੇਕ ਲਈ ਰੁਕਣਾ ਪੈ ਰਿਹਾ, ਫਿਰ ਅੱਗੇ ਵੱਧਦੇ ਹਾਂ ਆਪਾਂ ਵੀਜ਼ਾ ਪ੍ਰੋਸੈਸ ਅਤੇ ਉੱਥੇ ਜਾ ਕੇ ਪਹਿਲਾਂ ਕੀ ਕਰਨਾ ਚਾਹੀਦਾ, ਇਹਨਾਂ ਗੱਲਾਂ ਵਾਸਤੇ ਦਰਸ਼ਕਾਂ ਨਾਲ ਗੱਲਾਂ ਸਾਂਝੀਆਂ ਕਰਾਂਗੇ। ਜ਼ੈਨਾ ਟਰੈਵਲ, ਲਾਹੌਰ, ਪਾਕਿਸਤਾਨ। ਮੈਡਮ ਮੈਂ ਇੱਕ ਜਿਹੜੀ ਗੱਲ ਆ, ਆਪਾਂ ਬਾਕੀ ਗੱਲਾਂ ਪਹਿਲਾਂ ਮੈਂ ਭੁੱਲ ਨਾ ਜਾਵਾਂ, ਮਹਿਮਾਨ ਨਵਾਜ਼ੀ ਉਹ ਇੱਧਰ ਚੜ੍ਹਦੇ ਪੰਜਾਬ 'ਚ ਵੀ ਉੱਨੀ ਆ, ਪਰ ਉਨੀ ਨਹੀਂ ਜੋ ਜਿਹੜਾ ਲੈਵਲ ਤੁਹਾਡੇ ਉੱਧਰ ਹੈਗਾ। ਜਿੰਨੇ ਕੋਈ ਜਾਂਦੇ ਆ ਨਾ ਉੱਥੇ ਆਪਦਾ ਪਿੰਡ ਦੇਖਣ ਜਾਣ, ਗੁਰਦੁਆਰਾ ਸਾਹਿਬ ਦੇਖਣ ਜਾਣ, ਫਿਰਨ ਤੁਰਨ ਜਾਣ, ਤਾਂ ਉਹ ਕਹਿੰਦੇ ਕਿ ਬਾਜ਼ਾਰ ਦੇ ਵਿੱਚ ਮਾਹੌਲ ਇੱਦਾਂ ਦਾ ਬਣ ਜਾਂਦਾ ਹੈ ਕਿ ਮੰਨ ਲਓ ਅਸੀਂ ਕੁਛ ਖਾਂਦੇ ਪੀਂਦੇ ਹਾਂ ਜਾਂ ਕੋਈ ਜੁੱਤੀ ਲੈਂਦੇ ਹਾਂ, ਕੋਈ ਕੱਪੜੇ ਲੈਂਦੇ ਹਾਂ, ਤਾਂ ਉਹ ਦੁਕਾਨਦਾਰ ਪੈਸੇ ਲੈਣ ਤੋਂ ਨਾ ਕਰ ਦਿੰਦੇ। ਬੜੇ ਸ਼ੁਕਰਗੁਜ਼ਾਰ ਆ ਇੱਧਰ ਦੇ ਲੋਕ ਸਾਰੇ, ਬੜਾ ਵਧੀਆ ਲੱਗਦਾ। ਇਹ ਫੀਲਿੰਗਸ ਕਿੱਦਾਂ ਆਉਂਦੀਆਂ ਤੁਹਾਨੂੰ ਲੋਕਾਂ ਨੂੰ? ਦੇਖੋ ਜੀ, ਇਹ ਪਿਆਰ ਹੈ। ਇੱਕ ਮੈਂ ਕੱਲ੍ਹ ਵੀ ਇੱਕ ਚੀਜ਼ ਇੱਕ ਪ੍ਰੋਗਰਾਮ ਵਿੱਚ ਕਹਿ ਰਹੀ ਸਾਂ, ਇਹ ਜਿਹੜੀ ਤਕਸੀਮ ਹੋਈ ਨਾ, ਮੁਸਲਿਮ, ਸਿੱਖ ਤੇ ਹਿੰਦੂ, ਇਹ ਸਾਰੇ ਰਿਲੀਜਨ ਨੇ, ਇਹ ਤੇ ਸਿਰਫ ਇੱਕ ਇੱਕ ਪੋਲੀਟੀਕਲ ਚੀਜ਼ ਕ੍ਰੀਏਟ ਕੀਤੀ ਗਈ ਹੈ। ਅਗਰ ਤੁਸੀਂ ਦੇਖੋ ਕਿ ਅਸੀਂ ਲੋਕ ਪੰਜਾਬੀ ਸਾਂ ਪਹਿਲੇ, ਉਸ ਤੋਂ ਬਾਅਦ ਅਸੀਂ ਕੁਛ ਹੋਰ ਬਣੇ ਹਾਂ। ਠੀਕ ਹੈ, ਉਹ ਪਿਆਰ ਜਿਹੜਾ ਸੀ ਉਹ 47 ਵਿੱਚ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਹੁਣ ਅਸੀਂ ਉਸਦੇ ਤੇ ਉਸਨੂੰ ਰਿਵਰਸ ਨਹੀਂ ਕਰ ਸਕਦੇ ਹਾਂ। ਸੋ ਇੱਕ ਬਹੁਤ ਪੇਨਫੁਲ ਚੀਜ਼ ਹੈ, ਰਿਵਰਸ ਨਹੀਂ ਕਰ ਸਕਦੇ, ਅੱਗੇ ਚੱਲਣ ਦੀ ਲੋੜ ਹੈ। ਉਸ ਵਾਸਤੇ ਸਾਡੀ ਸਾਈਡ ਤੋਂ ਇੱਕ ਜੈਸਚਰ ਜਾਣਾ ਹੈ, ਇੱਕ ਵੈਲਕਮਿੰਗ ਜੈਸਚਰ ਜਾਣਾ ਹੈ। ਔਰ ਮੈਂ ਨਹੀਂ ਅੱਜ ਤੱਕ ਇੰਡੀਆ ਗਈ, ਬਟ ਆਮ ਸ਼ੋਰ ਕਿ ਮੈਂ ਇੰਡੀਆ ਜਾਵਾਂਗੀ ਤੇ ਉੱਥੇ ਇਸ ਤਰ੍ਹਾਂ ਦੀ ਕੋਈ ਇਸੇ ਤਰ੍ਹਾਂ ਦਾ ਇੱਕ ਸਿਲਸਿਲਾ ਹੋਵੇਗਾ, ਕਿਉਂਕਿ ਮੈਂ ਹੁਣ ਇੱਥੇ ਪੰਜਾਬੀਆਂ 'ਚ ਫਿਰ ਰਹੀ ਹਾਂ, ਇੰਡੀਅਨ ਪੰਜਾਬੀਆਂ 'ਚ ਫਿਰ ਰਹੀ ਹਾਂ, ਕੈਨੇਡਾ 'ਚ ਵੀ, ਯੂ ਐਸ ਏ 'ਚ ਵੀ,
मैनू उस तो घट नहीं कुछ लगा इतने जेड़ा के लेंदे पंजाब दे बारे तुसी सारे लोग कहने हो और हर किसी ने वध वध के एक करन दी कोशिश की थी। मैंने तो मैं तो किसी को पहली दफा भी मिलनी है, मैंने लग ही नहीं रहा होना मैं पहली दफा मिलनी है, इतना प्यार मिला, इतनी केयर मिली। सो ये जेड़े लकीर बनी 47 इंच एक अननेचुरल जी चीज हुई, तुसने ये उसी तरह कर दिता है ना जिस तरह एक एक घर च दो बिरावां ने दरम्यान च पार्टीशन कर दी जानी कंध पा के, लेकिन फिर भी ना बच्चे भी दूजे भी कंधा तो लटक लटक के दूजे साइड से एक दूसरे नाल मुहब्बत बनाई रखते हैं। मैडम एक ना वाकया याद आया मैनू, मेरे एक मिलने वाले दसते सीगे कि उन्होंने वो आपके दादा दादी नू लैके गया उत्थे आपदे तो पिंड पहुँच गए कोई सीगे जिन्होंने अरेंजमेंट किया, चलो पिंड के बाहर वो कहे कि मैं मैं पता मेरा घर कितने मैं जान दो, वो कहें कि थोड़े जिदा इतने साढ़े कोल्ड ड्रिंक्स कहें पैपसी थोड़े बोतल कहें बोतल लैके आ तुम बोतल पियो, वो बुजुर्ग कहें मैं नहीं मैं अलकोहल नहीं लेंदा, वो कहें नहीं साढ़े अल बोतल मतलब कोल्ड ड्रिंक नू कहें चलो नहीं वो जा उन्होंने उत्थे उन्होंने अद्धा घंटा बिठाई रखिया। बाद च पता लग्या कि कोई ढोल वाले अवेलेबल नहीं सके, किसी आले दुआले पिंड चो मसी लभ के लिया ढोल बजा के अंदर लैके गए तो वह कहें कि जो बुजुर्ग वापस आए कि इस तो उपर होर जिंदगी कुछ नहीं चाहिए कि मैं आपके घर गया तो उत्थे पिंड आलिया ने, हालांकि जनरेशन चेंज हो चुकी है और करीब करीब थर्ड जनरेशन आ चुकी है जो वक्वा देखिए टाइम देखिए, पर जोड़ा प्यार है बहुत ही उमदा है हले भी। तो मैं अरदास उस मालिक उस वाहेगुरु परम पिता परमात्मा अल्लाह अगे हर वेले करदा कि जिदा तुम क्या कंध खिंची गई खिंची गई कोई गल नहीं, वो कोई कारण रहे होंगे पता नहीं, पर हूँ अगह वध के आप एक दूजे गलवकड़ियाँ पाया सीखिए गां प्यार वंडना सीखिए ना कि लड़ना। मैडम आप गल कर रहे थे तुहाडी जिहड़ी हैगी आप प्रोसैस दसीए कि मान लो एक आदमी ने जाना या हसबेंड वाइफ ने जाना, वह तुसी की सलाह की मशवरा की दोगे कि वह सीधा ऑनलाइन जाके पाकिस्तान एम्बेसी अप्लाई करे या फिर तुसी कोई वैबसाइट तुहाडी वैबसाइट है ज़ियाना ट्रैवल लाहौर दी या फोन नंबर अवेलेबल है तुहाडा कॉन्टैक्ट करे ताकि उन्हां दी जिहड़ी हैड क्या मुक जाए तुसी टेक केयर कर लो आपकी फीस ला के। जी साडा इस टाइम ते फेसबुक ते ग्रुप है सिख टूरिज्म इन पाकिस्तान बाय ज़ियाना ट्रैवल, उससे कॉन्टैक्ट हो सकना है और मैं कुछ एक अपने विजिट के दौरान जो कुछ मेरी ऑब्जर्वेशन रही है अकॉर्डिंगली मैं कुछ चीजें डिजाइन की थी jiyanatravel.com ने नाल नाल वेबसाइट साड़ी और जरा मैं वापस जावांगी ते फिर उससे मैं कुछ चेंजेस वेंजेस करके अपलोड करांगी, हले तो मैं उसने वर्किंग शुरू की थी क्योंकि इतने आके मैं पता चला कि लोगों एक्चुअली की मसाइल ने और उन्होंने एक्चुअल उन्होंने नीड्स की ने ठीक है, लेकिन इस टाइम पे अगर मेरे नाल कांटेक्ट करना होए किसी भी तो मेरा वैसे तो मेरे नंबर्स भी सोशल मीडिया तो आराम नाल मिल सकते हैं और सिख टूरिज्म इन पाकिस्तान बाय ज़ियाना ट्रैवल से तो कांटेक्ट करके कोई भी क्वेश्चन पूछ सकते हैं, मैं भी हूँ मेरी बाकी टीम भी है, अगर मैं रिप्लाई नहीं इंस्टेंट करनी हाँ बाकी टीम चो कोई ना कोई मैंबर कर देगा। और अराउंड द ईयर साढ़े को सोलो ट्रैवलर्स भी आने ने, कपल्स और फैमिलीज भी आने ने, दोस्त भी मिलके आने ने और जत्थे भी आने ने, सो अराउंड द ईयर्स द साडा प्रोग्राम में साडी अपनी जिहड़ी फिक्स आइटनरीज असने खुद डिजाइन कीतीआं होईआं ने ओह 3 दिन तो लैके 21 दिन तक ने और डिफरेंट डिफरेंट हैं जो जिसनू सूट करे, लेकिन असी लोग टेलर्ड प्रोग्राम भी कर देने हैं जिस तरह कोई आना है वह कहना है कि अच्छा ठीक है मैं मेरा पिंड सी मैं उत्थे भी जाना है मैं उत्थे मैं उत्थे थोड़ा ज्यादा टाइम स्पेंड करना चाहना या कुछ इस तरह की चीज है, वो फिर असी सारा प्रोग्राम उन्होंने अकॉर्डिंगली उन्होंने नीड्स ने अकॉर्डिंग असी लोग डिजाइन भी कर देने हैं। बाकी उसे च फूड वेजिटेरियन फूड का लोगों को बड़ा मसला सी क्योंकि साडा उत्थे नॉन वेज ज्यादा है वेजिटेरियन के ऑप्शन घट सन, हुण असां लोगों ने अपना मेन्यू तैयार किया, हुण जिहड़े लोग आने ने दर्शन यात्रा से वेजिटेरियन रहना चाहते उन्होंने उन्होंने असी बिल्कुल सारा एक वेजिटेरियन मेन्यू जिहड़ा है असी वो लेके चलने हैं। और ट्रांसपोर्ट अकॉर्डिंग टू नंबर ऑफ पीपल जिहड़ी भी होनी है ट्रांसपोर्ट लग्जरी ट्रांसपोर्ट होनी है होटल्स विच ते अरेंजमेंट होंदा ही होंदा है, मोस्टली लोग जिहड़े एनआरआईज ने एक ओवरसीज जिहड़ी कम्यूनिटी है वह सारे होटल विच रहना ज़्यादा प्रैफर कर रहे होंदे ने, 3-star, 4-star, 5-star होटल साढ़े कोल सारे एक बोर्ड ते ने और कुछ लोग जिहड़े ने गुरु घर स्टे करना भी चाहते हैं उन्होंने भी अरेंजमेंट करते हैं,
ਬਾਕੀ ਸਿਕਿਉਰਿਟੀ ਪਾਕਿਸਤਾਨੀ ਸਿਕਿਉਰਿਟੀ ਦਾ ਕੋਈ ਮਸਲਾ ਨਹੀਂ ਹੈ, ਲੇਕਿਨ ਇਹਨਾਂ ਦੀ ਸੈਟੀਸਫੈਕਸ਼ਨ ਵਾਸਤੇ ਅਸੀਂ ਹਰ ਤਰ੍ਹਾਂ ਦੀ ਸਿਕਿਉਰਿਟੀ ਵੀ ਔਰ ਫਿਰ ਜਦੋਂ ਜਿੱਥੇ ਵੱਡੇ ਹੁੰਦੇ ਨੇ ਔਰ ਬਜ਼ੁਰਗ ਜ਼ਿਆਦਾ ਹੁੰਦੇ ਨੇ ਤੇ ਫਿਰ ਸਾਡੇ ਨਾਲ ਇੱਕ ਡਾਕਟਰ ਵੀ ਮੂਵ ਕਰਨਾ ਹੈ ਤਾਂ ਕਿ ਕੋਈ ਐਮਰਜੈਂਸੀ ਹੋ ਜਾਏ ਤੇ ਇਨਸਟੈਂਟ ਇੱਕ ਬੇਸਿਕ ਮੈਡੀਕਲ ਜਿਹੜੀ ਸਪੋਰਟ ਹੈ ਉਹ ਪ੍ਰੋਵਾਈਡ ਹੋ ਸਕੇ। ਫਿਰ ਇੱਕ ਹੋਰ ਚੀਜ਼ ਵੀ ਹੈ, ਅਸੀਂ ਫੋਟੋਗ੍ਰਾਫਰ ਵੀ ਨਾਲ ਰੱਖਦੇ ਹਾਂ ਕਿਉਂਕਿ ਇਹ ਮੈਮੋਰੀਜ਼ ਹੋਣੀਆਂ ਨੇ, ਵਾਪਸ ਜਾ ਕੇ ਇਹਨਾਂ ਮੈਮੋਰੀਜ਼ ਨੂੰ ਦੇਖ ਕੇ ਵੀ ਲੋਕਾਂ ਦੇ ਬੜੇ ਸਾਲ ਗੁਜ਼ਰ ਜਾਂਦੇ ਨੇ। ਸੋ ਸਾਡੀ ਅਸਾਂ ਨੇ ਇੱਕ ਫੁੱਲ ਟੀਮ ਬਣਾਈ ਹੋਈ ਹੈ ਔਰ ਉਸੇ ਦੇ ਹਿਸਾਬ ਨਾਲ ਅਸੀਂ ਮੂਵ ਵੀ ਕਰਦੇ ਹਾਂ। ਜੀ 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 ਮੈਡਮ, ਇਹ ਤਾਂ ਆਪਾਂ ਬੇਸਿਕਲੀ ਇੱਕ ਕੁਐਸਚਨ ਖੜਾ ਹੋ ਜਾਂਦਾ ਕਿ ਕਿਸੇ ਕੋਲ ਅਮੈਰੀਕਨ ਪਾਸਪੋਰਟ ਹੈ, ਕਿਸੇ ਕੋਲ ਕੈਨੇਡੀਅਨ ਹੈ, ਉਹਨਾਂ ਲਈ ਗਾਈਡਲਾਈਨਸ ਅੱਡ ਹੁੰਦੀਆਂ ਨੇ ਕਿ ਜਿਆਨਾ ਟਰੈਵਲ, ਮੰਨ ਲਓ ਇੰਡੀਆ 'ਚ ਕੋਈ ਬੈਠਾ, ਪੰਜਾਬ ਦੇ ਵਿੱਚ ਬੈਠਾ, ਇੰਡੀਆ ਦੇ ਕਿਸੇ ਪਾਰਟ 'ਚ ਬੈਠਾ ਹੈ, ਉਹ ਕੋਈ ਇੰਡੀਅਨ ਪਾਸਪੋਰਟ ਹੈ ਉਹ ਰਹਿੰਦਾ ਵੀ ਉੱਥੇ ਹੀ ਹੈ, ਕਿ ਉਹ ਵੀ ਕੰਟੈਕਟ ਕਰ ਸਕਦਾ ਜੇ ਉਹਦਾ ਵਿਜ਼ਿਟ ਕਰਨ ਦਾ ਮਨ ਹੋਵੇ ਜਾਂ ਯੂਨੋ ਰਿਲੀਜੀਅਸਲੀ ਉੱਥੇ ਜਾਣਾ ਚਾਹੁੰਦਾ ਹੋਵੇ? ਦੇਖੋ ਜੀ, ਜੋ ਲੋਕ ਤੇ ਆਨੇ ਨੇ ਆਪਣੇ ਘਰਾਂ ਵਗੈਰਾ ਨੂੰ ਵਿਜ਼ਿਟ ਕਰਨੇ ਵਾਸਤੇ, ਉਸ ਵਾਸਤੇ ਫਿਲਹਾਲ ਤੇ ਅਸਲ ਲੋਕਾਂ ਤੇ ਪਰਸਨਲ ਕੋਈ ਇਨਵੀਟੇਸ਼ਨ ਨਹੀਂ ਦਿੱਤਾ। ਲੋਕ ਜਿਹੜੇ ਨੇ ਉਹ ਆਪ ਇਨਵੀਟੇਸ਼ਨ ਅਰੇਂਜ ਕਰਕੇ ਉਹ ਆਉਂਦੇ ਨੇ, ਲੇਕਿਨ ਸਾਡਾ ਕਿਉਂਕਿ ਅਗਰ ਅਸੀਂ ਰਿਲੀਜੀਅਸ ਟੂਰਿਜ਼ਮ ਦੀ ਗੱਲ ਕਰੀਏ ਤਾਂ ਉਹ ਇੰਡੀਆ ਔਰ ਪਾਕਿਸਤਾਨ ਦਾ ਗੌਰਮੈਂਟ ਤੋਂ ਗੌਰਮੈਂਟ ਇੱਕ ਸਿਲਸਿਲਾ ਚੱਲਣਾ ਹੈ, ਉਹ ਉਸੇ ਨਾਲ ਚੱਲਦੇ ਉਹਨਾਂ ਨੇ। ਅਸੀਂ ਪ੍ਰਾਈਵੇਟ ਸੈਕਟਰ ਵਾਲੇ ਲੋਕ ਜਿਹੜੇ ਆ, ਅਸੀਂ ਲੋਕ ਸਿਰਫ ਦੇਖਣੇ ਆ ਜਿਹੜੇ ਓਵਰਸੀਜ਼ ਕਮਿਊਨਿਟੀ ਹੈ ਜਾਂ ਜਿਹਨਾਂ ਕੋਲ ਇੰਡੀਅਨ ਪਾਸਪੋਰਟ ਹੈ ਬਟ ਉਹਨਾਂ ਕੋਲ ਰੈਜੀਡੈਂਸੀ ਕਿਸੇ ਹੋਰ ਰੈਜੀਡੈਂਸ ਵੀਜ਼ਾ ਹੈ ਜਾਂ ਉਹਨਾਂ ਕੋਲ ਗ੍ਰੀਨ ਕਾਰਡ ਹੈ, ਉਹਨਾਂ ਵਾਸਤੇ ਅਸੀਂ ਲੋਕ ਅਰੇਂਜ ਕਰਦੇ ਹਾਂ। ਜੀ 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 ਵੈਰੀ ਨਾਈਸ। ਤੁਸੀਂ ਗੱਲ ਵੈਜੀਟੇਰੀਅਨ ਫੂਡ ਦੀ ਕੀਤੀ, ਬਹੁਤ ਚੰਗਾ ਕਿ ਤੁਹਾਡੇ ਕੋਲ ਅਰੇਂਜਮੈਂਟ ਹੈਗਾ ਆ ਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਵੀ ਤੁਸੀਂ ਅਰੇਂਜ ਕਰਦੇ ਜੇ ਮੰਨ ਲਓ ਕਿਸੇ ਨੇ ਬਾਹਰ ਘੁੰਮ ਜਾਣਾ। ਮੈਡਮ ਹੁਣ ਤੁਸੀਂ ਅੰਦਰ ਦੇ, ਤੁਹਾਨੂੰ ਪਤਾ ਹੈ ਕਿ ਲੰਗਰ ਤੇ ਸਟ੍ਰਿਕਟਲੀ ਵੈਜੀਟੇਰੀਅਨ ਹੀ ਹੁੰਦਾ ਹੈ, ਲੇਕਿਨ ਅਸੀਂ ਬਾਹਰ ਜਿਸ ਤਰ੍ਹਾਂ ਅਸੀਂ ਦੋ ਫੂਡਸ ਆਫਰ ਕਰਨੇ ਆ, ਬ੍ਰੇਕਫਾਸਟ ਐਂਡ ਡਿਨਰ, ਉਸ ਤੇ ਵੀ ਫਿਰ ਅਸੀਂ ਵੈਜੀਟੇਰੀਅਨ ਆਪਣਾ ਅਰੇਂਜਮੈਂਟ ਹੈ ਸਾਡਾ। ਵੈਰੀ ਗੁੱਡ ਵੈਰੀ ਗੁੱਡ। ਮੈਡਮ ਇੱਕ ਨਾ ਡਰ ਆ ਮਨਾਂ ਦਾ, ਜਿੱਦਾਂ ਜਿੱਦਾਂ ਤੁਸੀਂ ਕਿਹਾ ਕਿ ਸਿਕਿਉਰਿਟੀ ਦਾ ਕੋਈ ਇਸ਼ੂ ਨਹੀਂ ਹੈ ਪਾਕਿਸਤਾਨ ਦੇ ਵਿੱਚ। ਮੈਂ ਉੱਧਰ ਕੁਛ ਮਹੀਨੇ ਹੋਏ ਇੱਕ ਫੰਕਸ਼ਨ 'ਤੇ ਲਹਿੰਦੇ ਪੰਜਾਬ ਦੇ ਇੱਕ ਕਪਲ ਨੂੰ ਮਿਲਿਆ, ਬੜੇ ਪਿਆਰਾ ਕਪਲ ਸੀਗਾ, ਗੱਲਾਂ ਕਰਦੇ ਰਹੇ ਤਾਂ ਉਹ ਕਹਿੰਦੇ ਕਿ ਉਹਨਾਂ ਦਾ ਪਿਛੋਕੜ ਇੱਧਰ ਹੈ ਜਲੰਧਰ ਕੋਲ, ਕਿਤੇ ਪਿੰਡ ਦਾ ਨਾਮ ਲਿਆ ਉਹਨਾਂ ਨੇ, ਤਾਂ ਉਹ ਕਹਿੰਦੇ ਕਿ ਅਸੀਂ ਆਉਣਾ ਚਾਹੁੰਦੇ ਹਾਂ, ਸਾਡਾ ਵੀਜ਼ਾ ਅਰੇਂਜਮੈਂਟ ਵੀ ਹੋ ਜਾਏਗਾ, ਪਰ ਸਾਨੂੰ ਡਰ ਹੈ ਵੀ ਸਾਨੂੰ ਪਾਕਿਸਤਾਨੀ। ਮੈਂ ਕਿਹਾ ਵੀ ਉਹਨਾਂ ਨੂੰ ਬਹੁਤ ਸਮਝਾਇਆ ਕਿ ਤੁਸੀਂ ਵਾਹਗਾ ਟੱਪਦੇ ਸਾਰ ਹੀ ਅੰਮ੍ਰਿਤਸਰ ਬਹੁਤ ਵੱਡਾ ਸ਼ਹਿਰ ਹੈ, ਉੱਥੇ ਤੁਹਾਡੀ ਸ਼ਕਲ ਤੋਂ ਕਿਸੇ ਨੇ ਨਹੀਂ ਦੇਖਿਆ, ਕਿ ਕਿਸੇ ਨੇ ਨਹੀਂ ਪੁੱਛਣਾ ਤੁਹਾਨੂੰ, ਇੱਕ ਪਰਮਿਸ਼ਨ ਲੈਣ ਦੀ ਲੋੜ ਹੁੰਦੀ, ਡਿਸਟ੍ਰਿਕਟ ਕਲੈਕਟਰ ਨੂੰ ਦੱਸਣਾ ਹੁੰਦਾ ਕਿ ਅਸੀਂ ਵੀਜ਼ਾ ਲੈ ਕੇ ਇੱਥੇ ਆਏ ਹਾਂ, ਤਾਂ ਉਹ ਤੁਹਾਨੂੰ ਪ੍ਰੂਵ ਕਰ ਦਿੰਦਾ ਕਿ ਤੁਸੀਂ ਜਾਣਾ ਜਾਓ, ਆ ਲੈਟਰ ਆ, ਉੱਥੇ ਉਹ ਕੰਟੈਕਟ ਨੰਬਰ ਵੀ ਦੇ ਦਿੰਦੇ ਆ ਕਿ ਜੇ ਕੋਈ ਇਸ਼ੂ ਹੈ ਸਾਨੂੰ ਇੱਥੇ ਕੰਟੈਕਟ ਕਰ ਲਓ। ਪਰ ਮੈਂ ਕਿਹਾ ਜਿੱਦਾਂ ਦੀ ਤੁਸੀਂ ਅਸੀਂ ਹਾਂ ਉੱਦਾਂ ਦੀ ਤੁਹਾਡੀ ਸ਼ਕਲ ਹੈ, ਤੁਸੀਂ ਬੱਸ ਫੜਿਓ 2-2.5 ਘੰਟੇ ਜਲੰਧਰ, ਉੱਥੇ ਤੁਹਾਨੂੰ ਹਰ ਚੀਜ਼ ਉਪਲਬਧ ਹੈ ਤੁਹਾਡੇ ਪਿੰਡ ਜਾਣ ਵਾਸਤੇ। ਅਫਕੋਰਸ ਤੁਹਾਡੇ ਬਜ਼ੁਰਗਾਂ ਦੇ ਕੋਈ ਫਰੈਂਡ ਹੋਣਗੇ, ਆਪੇ ਤੁਹਾਨੂੰ ਟੇਕ ਕੇਅਰ ਕਰ ਲੈਣਗੇ, ਪਰ ਉਹ ਜਿਹੜਾ ਡਰ ਆ ਉਹੀ ਡਰ ਇੱਧਰਲਿਆਂ ਕੋਲ ਆ, ਉਹੀ ਡਰ ਉੱਧਰਲਿਆਂ ਕੋਲ ਆ। ਮੈਂ ਚਾਹੁੰਦਾ ਕਿ ਇੱਕ ਵਾਰ ਤੁਸੀਂ ਇਲੈਬੋਰੇਸ਼ਨ ਦਿਓ ਕਿ ਇਹ ਡਰ ਕਿੱਦਾਂ ਕੱਢਿਆ ਜਾ ਸਕੇ। ਜੀ ਇੱਕ ਗੱਲ ਤਾਂ ਪਹਿਲੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਅਗਰ ਇੰਡੀਅਨ ਪਾਸਪੋਰਟ ਹੋਲਡਰ ਆ ਰਹੇ ਨੇ ਔਰ ਕਿਸੇ ਤਰ੍ਹਾਂ ਦੀ ਇੱਕ ਕੋਈ ਲੀਗਲ SOPs ਨੇ ਕਿ ਅੱਛਾ SP ਦੇ ਆਫਿਸ ਵਿੱਚ ਤੁਸੀਂ ਇਨਫੋਰਮ ਕਰਦੇ ਹੋ ਜਾਂ ਕੁਝ, ਉਹ ਜ਼ਰੂਰ ਕਰਨਾ ਚਾਹੀਦਾ। ਉਸਨੂੰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਕਿ ਬਹੁਤ ਸਾਰੇ ਲੋਕਾਂ ਨੂੰ ਵੀਜ਼ਾ ਵੀ ਬੋਦਰ ਕਰਨਾ ਹੈ ਕਿ ਜੀ ਅਸੀਂ ਇਹ ਵੀਜ਼ਾ ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਆਸਾਨੀ ਹੋਣੀ ਚਾਹੀਦੀ। ਲੇਕਿਨ ਅਗਰ ਹੈ ਵੀ ਤੇ ਸੋ ਵਾਟ, ਅਸੀਂ ਹੋਰ ਵੀ ਤੇ ਕਿਸੇ ਕੰਟਰੀ ਵਿੱਚ ਜਾਂਦੇ ਆ ਤਾਂ ਅਸੀਂ ਵੀਜ਼ਾ ਲੰਬੇ ਲੰਬੇ ਪ੍ਰੋਸੀਜਰ ਕਰਨੇ ਆ, ਔਰ ਇੱਥੇ ਦੇ ਚੀਜ਼ਾਂ ਜਿਹੜੀਆਂ ਨੇ ਉਹ ਬੜੀਆਂ ਈਜ਼ੀ ਟੂ ਅੰਡਰਸਟੈਂਡ ਹੁੰਦੀਆਂ ਨੇ ਕਿਉਂਕਿ ਅਸੀਂ ਤੇ ਉਹ ਇੱਕ ਹੀ ਗੱਲ ਹੋ ਜਾਂਦੀ ਹੈ। ਉਸ ਤੋਂ ਬਾਅਦ ਅਗਰ ਇਹ ਤੁਸਾਂ ਨੇ ਇੱਕ SOP ਹੈ ਕੋਈ, ਪਹਿਲੀ ਗੱਲ ਤਾਂ ਹੈ ਕਿ ਹੋਟਲ ਜਿਹੜਾ ਹੈ ਉਹ ਖੁਦ ਹੀ ਇਹਨਾਂ ਚੀਜ਼ਾਂ ਨੂੰ ਅਰੇਂਜ ਕਰ ਦੇਣਾ ਜਦੋਂ ਤੁਸੀਂ ਹੋਟਲ ਵਿੱਚ ਰਹਿੰਦੇ ਹੋ, ਜਾਂ ਤੁਹਾਡਾ ਜਿਹੜਾ ਟੂਰ ਆਪਰੇਟਰ ਹੈ ਉਹ ਇਹਨਾਂ ਚੀਜ਼ਾਂ ਨੂੰ ਮੈਨੇਜ ਕਰ ਲੈਣਾ। ਅਗਰ ਇਹ ਛੋਟੀ ਜਿਹੀ ਇੱਕ ਬੋਦਰੇਸ਼ਨ ਹੈ, ਇੱਕ ਲੀਗਲ ਰਿਕੁਆਇਰਮੈਂਟਸ ਪੂਰੀ ਕਰਨੀ ਨਹੀਂ, ਤੇ ਉਹ ਮੇਰੇ ਖਿਆਲ ਦੇ ਕਰਨ ਵਿੱਚ ਕੋਈ ਹਰਜ ਨਹੀਂ ਹੈ, ਉਹ ਤੁਹਾਡੀ ਆਪਣੀ ਸੇਫਟੀ ਵਾਸਤੇ ਹੈ। ਅਗਰ ਤੁਸੀਂ ਇੱਕ ਰਿਕਾਰਡ ਵਿੱਚ ਰਹਿੰਦੇ ਹੋ ਤੇ ਇਸਦਾ ਮਤਲਬ ਇਹ ਕਿ ਸਟੇਟ ਇਜ਼ ਰਿਸਪੋਂਸੀਬਲ ਫਾਰ ਯੂਅਰ ਸੇਫਟੀ ਐਂਡ ਸਿਕਿਉਰਿਟੀ, ਉਹ ਉਸ ਵਿੱਚ ਕੋਈ ਹਰਜ ਨਹੀਂ ਹੁੰਦੀ। ਔਰ ਦੂਜੀ ਗੱਲ, ਪਾਕਿਸਤਾਨ ਵਿੱਚ ਕੋਈ ਸਿਕਿਉਰਿਟੀ ਦਾ ਮਸਲਾ ਨਹੀਂ ਹੈ। ਹਾਂ, ਇੰਨਾ ਹੀ ਕੋਈ ਮਸਲਾ ਹੋ ਸਕਦਾ ਜਿਸ ਤਰ੍ਹਾਂ ਕੋਈ ਖੁਦਾ ਨਾ ਖਾਸਤਾ ਕੋਈ ਮਿਸਹੈਪ ਦੁਨੀਆਂ ਤੇ ਤੁਸੀਂ ਟਰੈਵਲ ਕਰਦੇ ਹੁੰਦੇ ਹੋ, ਕਿਧਰੇ ਵੀ ਕਿਸੇ ਨਾਲ ਕੋਈ ਵੀ ਹੋ ਸਕਦਾ,
ਉਹ ਤੇ ਤੁਸੀਂ ਯੂ ਨੈਵਰ ਨੋ, ਉਹ ਤੇ ਰੱਬ ਨੂੰ ਪਤਾ ਹੈ, ਲੇਕਿਨ ਵੈਸੇ ਸਪੈਸੀਫਿਕਲੀ ਉੱਥੇ ਕੋਈ ਮਸਲਾ ਵੀ ਨਹੀਂ ਹੈ। ਔਰ ਮੇਰੇ ਜਿਹੜੇ ਲੋਕ ਆਉਂਦੇ ਨੇ ਉਹਨਾਂ ਦੇ ਬੜੀ ਰਿਜ਼ਰਵੇਸ਼ਨ ਹੋਣੀਆਂ ਨੇ, ਇੱਕ ਦਿਨ ਦੋ ਦਿਨ ਤੱਕ, ਤੀਜੇ ਦਿਨ ਉਹ ਬਿਲਕੁਲ ਨੋਰਮਲ ਹੁੰਦੇ ਨੇ। ਬਿਲਕੁਲ ਨੋਰਮਲ ਹੋ ਜਾਂਦੇ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਵੀ ਚਾਹੁੰਦੇ ਕਿ ਡਰ ਜਿਹੜਾ ਉਹ ਕੱਢਿਆ ਜਾਵੇ। ਮੈਡਮ ਮੈਡਮ ਅਖੀਰ ਦੇ ਵਿੱਚ ਜੇ ਤੁਸੀਂ ਚੜ੍ਹਦੇ ਪੰਜਾਬ ਵਾਲਿਆਂ ਨੂੰ, NRIs ਜਿਹੜੇ ਨਾਨ ਰੈਜ਼ੀਡੈਂਟ ਇੰਡੀਅਨ ਹੈ ਜਿਹੜੇ ਇਹਨਾਂ ਇੱਥੇ ਰਹਿੰਦੇ ਹੈ, ਕੋਈ ਮੈਸੇਜ ਦੇਣਾ ਚਾਹੋ ਆਪਦੇ ਵੱਲੋਂ, ਤੁਹਾਡੀ ਕੰਪਨੀ ਵੱਲੋਂ? ਜੀ ਮੈਂ ਇੱਕ ਆਪਣੇ ਵੱਲੋਂ ਮੈਸੇਜ ਇੱਕ ਦੇਣਾ ਚਾਹੁੰਦੀ ਹਾਂ। ਮੇਰਾ ਇਹ ਟ੍ਰਿਪ ਵੀ ਇਸ ਸਾਰੀ ਚੀਜ਼ 'ਤੇ ਹੀ ਬੇਸ ਕਰ ਰਿਹਾ ਕਿ ਇਹ 76 ਈਅਰ ਗੁਜ਼ਰ ਗਏ ਨੇ ਔਰ ਟਰਾਮਾ ਦਾ ਟਾਈਮ ਖਤਮ ਹੋ ਗਿਆ। ਹੁਣ ਸਭ ਤੋਂ ਪਹਿਲੀ ਚੀਜ਼ ਹੈ ਕਿ ਆਪਣੇ ਇਤਿਹਾਸ ਨੂੰ ਵੇਖੋ ਔਰ ਉਸਨੂੰ ਸਮਝੋ, ਕਿਉਂ ਕਿਉਂਕਿ ਦੁਨੀਆਂ 'ਤੇ ਅਗਰ ਅਸੀਂ ਕਹਿੰਦੇ ਹਾਂ ਬੜੇ ਫਖਰ ਨਾਲ, ਅਸੀਂ ਹਰ ਜਗ੍ਹਾ 'ਤੇ ਕਹਿੰਦੇ ਹਾਂ ਕਿ ਅਸੀਂ ਪੰਜਾਬੀ ਹਾਂ, ਠੀਕ ਹੈ, ਪੰਜਾਬੀ ਪੰਜਾਬੀਅਤ ਕੀ ਹੈ, ਉਹ ਕਿੱਥੋਂ ਸ਼ੁਰੂ ਹੋਈ ਸੀ, ਉਸ ਦੀਆਂ ਜੜ੍ਹਾਂ ਕਿੱਥੇ ਨੇ, ਉਹ ਸਾਰੀ ਚੀਜ਼ ਨੂੰ ਸਮਝੋ ਤਾਂ ਕਿ ਕੱਲ੍ਹ ਜਦੋਂ ਤੁਸੀਂ ਗੱਲ ਕਰੋ ਤਾਂ ਤੁਹਾਡੀ ਗੱਲ ਵਿੱਚ ਇੱਕ ਵਜ਼ਨ ਵੀ ਹੋਵੇ, ਇੱਕ ਕੌਨਫੀਡੈਂਸ ਵੀ ਹੋਵੇ, ਅਤੇ ਤੁਹਾਨੂੰ ਆਪੇ 'ਤੇ ਵੀ ਇੱਕ ਕੌਨਫੀਡੈਂਸ ਹੋਵੇ ਔਰ ਤੁਹਾਡੇ ਜਿਹੜੇ ਪੈਰ ਨੇ ਨਾ ਉਹ ਜ਼ਮੀਨ 'ਤੇ ਜੰਮ ਕੇ ਰਵਣ। ਅਸੀਂ ਕੋਈ ਮਾਮੂਲੀ ਪੰਜਾਬੀ ਕੋਈ ਮਾਮੂਲੀ ਕੌਮ ਨਹੀਂ ਨੇ, ਅਸੀਂ ਬੜੀ ਇੱਕ ਸਟਰੋਂਗ, ਇੱਕ ਫਿਜ਼ੀਕਲੀ ਵੀ ਮੈਂਟਲੀ ਵੀ ਅਸੀਂ ਬਹੁਤ ਸਟਰੋਂਗ ਔਰ ਬਹੁਤ ਇੰਟੈਲੀਜੈਂਟ ਲੋਕ ਹਾਂ, ਲੇਕਿਨ ਸਾਡੀ ਇਬਤਦਾ ਕਿੱਥੋਂ ਹੋਈ ਹੈ ਉਸ ਚੀਜ਼ ਨੂੰ ਸਮਝੋ ਔਰ ਅੱਗੋਂ ਆਪਣੀਆਂ ਜਨਰੇਸ਼ਨ ਨੂੰ ਵੀ ਮੋਟੀਵੇਟ ਕਰੋ। ਔਰ ਬਿਲੀਵ ਮੀ, ਤੁਸੀਂ ਅਗਰ ਸਿਰਫ ਲਾਹੌਰ ਹੀ ਆ ਕੇ ਫਿਰ ਕੇ ਵਾਪਸ ਚਲੇ ਜਾਓ, ਤੁਹਾਡਾ ਉਹ ਜਿਹੜਾ ਟ੍ਰਿਪ ਹੈ ਉਹ ਸਾਰੀ ਜ਼ਿੰਦਗੀ ਤੁਹਾਨੂੰ ਨਹੀਂ ਭੁੱਲੇਗਾ। ਰਾਈਟ ਰਾਈਟ ਰਾਈਟ, ਉਹ ਕਈ ਵਾਰ ਦਿਮਾਗ 'ਚ ਤਾਂ ਨਾ ਜਿਹਨੇ ਲਾਹੌਰ ਨਹੀਂ ਵੇਖਿਆ ਜੰਮਿਆ ਹੀ ਨਹੀਂ, ਪਰ ਪਾਕਿਸਤਾਨ ਦੇ ਵਿੱਚ ਬਹੁਤ ਹੋਰ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਦੇਖਣ ਵਾਲੀਆਂ ਹੈ। ਔਰ ਇਨਸ਼ਾ ਅੱਲਾ ਅਸੀਂ ਵੀ ਦੁਆ ਕਰਾਂਗੇ ਕਿ ਤੁਸੀਂ ਇਸੇ ਤਰ੍ਹਾਂ ਕੰਮ ਕਰਦੇ ਰਹੋ। ਸਾਰੇ ਭੈਣਾਂ ਭਰਾਵਾਂ ਨੂੰ ਤਾਕੀਦ ਹੈ ਕਿ ਤੁਹਾਡੇ ਨਾਲ ਕੰਟੈਕਟ ਕਰਨ, ਸਾਰਾ ਪੈਕੇਜ ਲੈਣ, ਸਾਰਾ ਘੁੰਮਣ ਫਿਰਨ। ਅਗੇਨ ਸਾਡੇ ਵੱਲੋਂ ਫਿਰ ਤੁਹਾਡੇ ਲਈ ਦੁਆ। ਮੈਡਮ ਤੁਸੀਂ ਟਾਈਮ ਕੱਢਿਆ ਅੱਜ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਜੀ ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, ਅੱਲਾ ਹਾਫਿਜ਼। ਦਰਸ਼ਕਾਂ, ਇਹ ਸਨ ਨੁਸ਼ਾਬਾ ਸ਼ਹਿਜ਼ਾਦ ਜਿਹੜੇ ਕਿ ਜ਼ਿਆਨਾ ਟਰੈਵਲ ਲਾਹੌਰ ਦੇ ਵਿੱਚੋਂ ਉਹਨਾਂ ਦੇ CEO ਹੈ। ਅੱਜ ਕੱਲ੍ਹ ਇਹ ਕੈਲੀਫੋਰਨੀਆ ਆਏ ਹੋਏ, ਕੈਨੇਡਾ ਵੀ ਜਾ ਕੇ ਆਏ, ਈਸਟ ਕੋਸਟ ਵੀ ਜਾ ਕੇ ਆਏ, ਔਰ ਦੱਸ ਰਹੇ ਕਿ ਕਿੱਦਾਂ ਗੁਰੂ ਸਾਹਿਬਾਂ ਦੇ ਥਾਂ ਤੁਹਾਨੂੰ ਦਿਖਾਉਂਦੇ ਆ, ਦੱਸ ਰਹੇ ਸਿੱਖ ਹੈਰੀਟੇਜਿਸ ਦੇ ਵਿਜ਼ਿਟ ਕਿੱਦਾਂ ਕਰਾਉਂਦੇ ਪੂਰੀ ਸੇਫਲੀ ਸਿਕਿਉਰਲੀ। ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਵੈਬਸਾਈਟ 'ਤੇ, ਸੋਸ਼ਲ ਮੀਡੀਆ 'ਤੇ ਇਹਨਾਂ ਦੇ ਨੰਬਰ ਪਏ। ਅੱਜ ਦਾ ਪ੍ਰੋਗਰਾਮ ਇੱਥੋਂ ਤੱਕ ਹੀ ਸੀ, ਤੁਹਾਡੀਆਂ ਟਿੱਪਣੀਆਂ ਦੀ ਵੇਟ ਰਹੇਗੀ। ਮੈਨੂੰ ਗੁਰਲਾਲ ਦੀ ਇਜਾਜ਼ਤ, ਮੇਰੇ ਵੱਲੋਂ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।